श्री गुरु नानक देव जी महाराज जी के 552वें प्रकाश गुरप अवतार गुरपुरब की खुशी अंदर शहर के मुख सेवादार श्रीमान संत जगजीत सिंह जी लोपो इन्हों वालों जो देशों विदेशों दिया गुरसंगत पंजाब पर इलाके दिया गुरसंगत और नगर निवासी लोगों दिया समूह गुरसंगत मिलके संगत आप सारी गुरसंगत पहले पड़ाओ मोहतबंदी अगवाड़ की संगत ने जो बड़े प्रेम प्यार के नाल तैयारा किया है आप गुरसंगत वास्ते भोजन प्रसादे के तैयारे किए ने मोहतबंदी अगवाड़ की संगत का तह दिलो धन्यवाद है जी सारी गुरसंगत साहिब श्री गुरु नानक देव जी महाराज के आगमन पुरब की खुशी कोटन कोट वार मुबारकबाद हो गई क्योंकि गुरु नानक पातशाह कले सिखा के गुरु नहीं सन वो दुनिया के गुरु से और उन्होंने चारे वर्णा की एक लाइन बनाती और एक लाइन के बीच परोते सारे और जात पात के बंधन मिटाते उन्होंने अज के दिन उन्होंने अज तो 552 साल पहला अवतार होया ते उस दिन माता तृप्ता नूं बधाइयां मिलियां ते पर अज सारी लुकाई नूं करोड़ करोड़ बार बधाइयां और सारी दुनिया दे विच श्री गुरु नानक पातशाह का अवतार दिहाड़ा बड़ी श्रद्धा पूर्वक मनाया जा रहा है अज तो 15-15 दिन पहला सारे नगर के विच प्रभात फेरियां गुरु नानक पातशाह के अवतार की खुशी विच होईयां और संगतां प्रभात फेरी वाले सिखां नूं उड़ीकदियां रहिंदियां सी उन्हां दा चाह पानी का प्रबंध करके रखदियां इकट्ठे हो के गुरुद्वारियां दे विच ते उन्हां दी आउन दी खुशी विच सारियां गुरसंगतां नूं फेर मुबारकबाद गुरु नानक पातशाह महाराज
माता तृप्ता दी कुख नू भाग लोग वास्ते आए और माता तृप्ता नू गुट करू गगन थाल विच तारियां दे फुल पाए गगन थाल विच तारियां दे फुल पाए सच करे खंड चो जो दुख दाई पारक पुनी ते आई होन दिया जे जे कारा खुशिया बिच होन बचारा लग गई दुनी जहानी जी दुनिया च शांत नहीं ते अजू चढ़िया चंदर मैं रानी जी दुनिया च जानते अरहाम आई दूर दिया चलका दुनिया चश्मा मिट बंद हो गया दुनिया सार पैल सुनाया जी पैदा होया बाली जगदा माता त्रिपुटन मेलन बदाया जी पैदा होया हसमुख बार देख के
दुनिया के छाप दे दर्द तेरे चंदर मान रानी ये दुनिया के और नर सब खुशी मनाऊ दे आके से फुल बरसाऊ दे हे बते अरस पर सदे आके से बेच हर सदे बेगाने फहारा लाया ही पैदा होया बाली जगदा माता त्रिपता नो मेला ना बदाया ही पैदा होया एक बाबा ने आनंदे किन्नर बेगुप्त काम दे रागान मुलतन तुम्हिया मधुरों मज्जा सुनिया लगतूर के आसमान गारी ये दुनिया जे शांत मई बैठू तेरे चंदर मान रानी ये दुनिया जे अंधे तारती परती होगी रमणीक धरती आतिया सदा बहारा सारे चिड़िया गुलजारा मैं सब सांतल तन्या ही पैदा होया बाली जगदा बाता त्रिपता नो मेला न बदाया ही पैदा होया अगदी मरीची पौने बिचों सुगंधिया आने कुदरत ने सब लाई चंदी रा कुछ समाई गौदे पंछी रानी जी दुनिया च साथ में अजू चढ़ा जंगूर मैन रानी जी दुनिया च अजता है चार सफेरा खुशियां मनाया जी पैदा होया बाली जगदा माता त्रिपता नो मेला न बदाया जी पैदा होया घर बिच पाके फेरा चकनगे परमानेरा इको ही गम जनायो सांझा उपदेश सुनायो एकता धर्म बाली जी दुनिया च शांत मैदू चने चंद मन रानी जी दुनिया च अड़के दुखिया दे हामी पिछड़े माला दो स्वामी कुदरत ने करे असारे लेखन धर्म नजारे आर खान काल माए ठाइया जी पैदा होया बाली जगदा माता बदाइया जी पैदा होया सारी गुरसंगत बोलो जी सतनाम श्री वाहिगुरु गद्दी नशीन स्वामी जी ਉਹਨਾਂ ਵੱਲੋਂ ਆਪਦੇ ਸੇਵਕ ਜਥੇ ਨੂੰ ਲੋਕ ਪ੍ਰਯੋਗ ਦਾ ਆਸ਼ੀਰਵਾਦ ਦਿੱਤਾ ਗਿਆ ਇਸ ਘੜੀ ਨੂੰ ਕਰੋੜ ਵਾਰ ਨਮਸਕਾਰ ਹੈ ਜੀ ਪਾਵਨ ਤੇ ਅਮਰ ਮਿੱਠੀ ਬਾਣੀ ਇੱਕ ਇੱਕ ਅਲਫਾਜ਼ ਸ਼ਾਂਤੀ ਦਿੰਦਾ ਜੈਵੇ ਵੀ ਕਿਉਂ ਨਾ ਪੰਚਮ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਸ਼ਹਿਨਸ਼ਾਹ ਕਹਿੰਦੇ ਉੱਤਮ ਸਲੋਕ ਸਾਧ ਕੇ ਬਚਨ ਅਮਲੀਕ ਲਾਲ ਕੇ ਰਤਨ ਜਾਨੀ ਅਮੋਲਕ ਜਿਨ੍ਹਾਂ ਦੀ ਕੀਮਤ ਹੀ ਨੀ ਕੋਈ ਕੋਈ ਮੁੱਲ ਨੀ ਬੇਸ਼ੁਮਾਰ ਜਿਹਦੀ ਦੌਲਤ ਭੇਟਾ ਕਰ ਦਿਓ ਤਾਂ ਵੀ ਉਹਦੀ ਕੋਈ ਕੀਮਤ ਨੀ ਆਪਾਂ ਪਾ ਸਕਦੇ ਸੋ ਉਹ ਹੀਰੇ ਅਨਮੋਲ ਪਾਵਨ ਪ੍ਰਵਚਨ ਸਵਾਮੀ ਜੀ ਦੇ ਆਪਾਂ ਸੁਣੇ ਆਓ ਹੁਣ ਜਿਹੜਾ ਇਹ ਪਾਵਨ ਕਰਤਾ ਜਮਾਇ ਜਸ ਕਰਨੇ ਗੁਰੂ ਨਾਨਕ ਦਾ ਉਹ ਇਸ ਤਰ੍ਹਾਂ ਹੋਊਗਾ ਵੀ ਇਹ ਦੁਨੀਆਂ ਤੇ ਹਾਹਾਕਾਰ ਮੱਚੀ ਦੇਖੀ ਜਦੋਂ ਦੇਖਿਆ ਨਾ ਵੀ ਚਲੋ ਭੂਮੀਆਂ ਚੋਰ ਵਰਗੇ ਤਾਂ ਚੋਰੀਆਂ ਕਰਦੇ ਸੀ
रख लैंदा अंदर खूह पटिया राइया भलेखे च पा के रात कटाउण दे बहाने कला लुटदा ही ना अंदर मार दिंदा कतल करदा खूह सिट दिंदा मार के एहो जे कातल कले ठाकी नहीं कातल भी। फिर जे आपां कौड़े दी गल करिए ओह तां खूह च सुटदा सी ओह तां भुन भुन के खांदा होंदा। सो जे गुरु नानक साहिब वर्गी महान शक्ति एडे दया दे सादर शहंशाह ना आउंदे फिर इह तर नहीं सी सकदे। इह तां उहनां दी दया ने तारे आओ प्यार दा आ शब्द भी उहनां वर्गा दयालू संसार ते कोई पावन अवतार धरती दे नक्शे ते नहीं नजर आउंदा जिन्हां ने दैवतां नूं दैव ते करता ठगां नूं सज्जन बनाता कातलां नूं माफियां देतियां प्यार विच इहो जे रंगे ऐसा रंग चढ़ाया जिहड़ा ना मैला होवे ना दाग लगे। वैसे चढ़दा तां है नहीं गुरु दी बख्शिश तों बिना। शहंशाह कहिंदे पर जी नूं चढ़ जे लाल रंग तिस कोल लगे जिस के बट भागा मैला कदे ना होवे ना नहीं लागे ना मैला होवे ना दाग लगे अमर अजर होवे। संतां ने प्यारे गरीबां नूं नवाजण वाले दुनिया दे मालिक उन्हां वर्गां दे आलू संसार ते कोई नहीं। आओ प्यार दा शब्द भैण नानकी दे वीर जिहा जग ते होया कोई दयालू नूं नहीं अवतार मचले दुनिया ते हाहाकार सी आगे तलवंडी विच अवतार सी मची वेखी दुनिया ते हाहाकार सी आगे तलवंडी विच अवतार सी हंडवार तौण जुलमा दी अग ते हंडवार तौण जुलमा दी अग ते तरु काल विच पै गया पधारना भैण नानकी दे वीर जिहा जग ते होया कोई दयालू नूं नहीं अवतारना ਤਾਂ
पावन हस्ती सतगुरु नानक प्रगटिया मिट्टी धुंद जग जन अज उन्होंने पावन पवित्र आमद आप सारे खुशी मना रहे हैं जीओ आया कह रहे हैं। फिर होर वड्डी गल भी स्वामी जी नाल मिलके साधु दे नाल मिलके होर भी उत्तम भाग साडे असी अज उस दुनिया दे मालक नूं जीओ आया कहण वास्ते इकट्ठे होए हैं। साहब कहिंदे जे को जीओ कहै उहनां को ता जम की तलब ना होई। रहमत करन गुरु खुशियां देण समय दी समाप्ति ऐनी हाजरी करो परवान अगला प्रोग्राम सुनो बज के आखो जी स्वामी जी महाराज वालों आशीर्वाद इस कड़ी नूं कोटां कोटां नमस्कार धन्नवाद रहमतां भरिया नदर करम साडे ते मेहर करके उहनां ने आशीर्वाद बख्शिश कीता। कृपा करन गुरु इसे तरह मेहर भरिया आशीर्वाद बख्शिश बनी रहे। गज के आखो जी वाहिगुरु जी का खालसा वाहिगुरु। हर सारी बड़ी चढ़दी कला दे नाल धन गुरु नानक पातशाह जी दे अवतार गुरपुरब की खुशी अंदर नगर कीर्तन सजदा। सो 552 अवतार गुरपुरब की खुशी अंदर पहले पड़ाव से आप हाजरी भर रहे हैं। कहिंदे ने अंतर गुर आराधना जिहवा जप गुर नाओ नेत्री सतगुर पेखना सरवणी सुनना गुर नाओ। भी नेत्रा नाल गुरु के दर्शन करने कन्ना दे नाल गुरु का जा सरवण करना और हिरदे च वाहेगुरु का नाम ध्याना ते रसना दे नाल नाम जपना। आओ रसना दे नाल अपा नाम जपिए। वाहेगुरु गुर मंत्र है जप होवे कोई प्रेम सहित धन श्री गुरु नानक देव पातशाह जी का पावन स्वरूप हिरदे विच वसा के धन श्री गुरु ग्रंथ साहिब पातशाह जी नूं सी चुकांदिआं एक रस्ते उच्ची आवाज विच सारी गुरसंगत आखो जी वाहिगुरु जी का खालसा वाहिगुरु जी की फतेह। जिहड़े गुरमुख प्यारे इस समागम नूं लाइव कर रहे ने भाई साजन जी होणी धन्नवाद। भाई रमन जी प्रतपाल जी जो संत जगजीत सिंह लोपो फेसबुक पेज ते इस समागम लाइव कर रहे हैं जिथे विदेशों दिया दूर दरेठे बैठिया संगतां भी दर्शन दारे कर रही ने। सो आओ पहला एक एक शब्द भाई जगदीप सिंह ते भाई परवर सिंह तो सुनिए उस तो उपरंत एक कविता की आप हाजरी भरांगे फिर स्वामी जी आप सो कल्याणकारी प्रवचन अज के मुबारक समय से आप सरवण करने ने तो ध्यान दे के पहला शब्द सुनिए। और अलफ अंदरों अलफ अंदरों ऊपर होवे सच्चा तीजी सच्चे दे नाल करी तो होवे औना सफल है उन्ना दी जिंदगी दा जे सेवा दे बिच बतीत होवे मगरों करदा रहे जग याद जी नूं ऐसी आत्मा अमर सजीत होवे जो चल पे तेरे फरमान उत्ते। पहला भी बड़े सत्कारयोग कविश्री जथिया पासों आपा गुरु साहब का जा सरवण कीता मन विच आसा सी जो स्वामी दरबारा सिंह महाराज जी दी पावन रचना भी माता त्रिपता नूं मिलन वधाइयां पैदा होया बाली जग दा पर ओह जिहड़ी कविता छंद पहला सत्कारयोग भाई रुद्र सिंह जी धूड़कोट वाले हाजरी भर के गए ने। सो हुण बेनती है धन गुरु नानक पातशाह जी दे अवतार आउण तो पहला जिहड़ा समां सी बड़ा भयंकर सी
त्रेता द्वापर लंघ गया, कलयुग का भयंकर समा आ गया। ते स्वामी दरबारा सिंह महाराज जी लिखते ने उस समय के मुताबिक भी वार खेत नूं खांदी राखा है कोई ना, गया दुनिया विच धर्मी राजा रह कोई ना, नहीं सुनी दी स्वामी कोक पुकार किते, आजा सृजनहार धार अवतार किते। इह धरती माता ने पुकार कीती सी कि हे अकाल पुरख मैनूं पर्वतां दा, नदियां दा, नहरां दा, समुंदरां दा, सागरां दा, बिल्डिंगां दा, जंगलां दा कोई भार नहीं। भार कहदा अकिरत कण, लोग अकिरत कण कहिंदे ने जिहड़ा विश्वास घाती होवे। सतगुरु एक अकिरत कण नहीं हुंदा, पता ही नहीं किन्ने होंगे, मैं तां इक दा वी पार सहि ना कर सका। गुजर गईयां ने सदियां अर्जा करदी नूं, दुख दस्ते दरबार सिंघा हमदर्दी नूं, वेख करे इंसाफ सच्ची सरकार किते, आजा सृजनहार धार अवतार किते। पुकार कीती धरती उन्हां दी बंदगी, क्योंकि स्वामी जी ने लिखिया भी गुरु नानक सर्व कला समर्थ शक्ति तुख भारत भूमि के हरण आए। कालू ऋषि ने करी उपासना सी, पूरे कौल इकरार सी, कर्ण आए बन गए सहारे दुखियां दे, शरण जिन्हां दी चारे ही वरण आए, सब होण गए मुक्त दरबार सिंघा जिहड़े गुरु नानक दी शरण आए। हो आया हो कन्हैया लाही, जो तई उतरी रहानी, कार कलजी दलाई, सच खंड दी निशानी, भागा पापियां नु लावे, रैण बन्ने तारा सुखे को दरे अमृत
ਸੱਚੀ ਪਾਕ ਬਣੀ ਚਿੰਤ ਸਗਲੀ ਮਟਾਈ ਸਦਾ ਰਹੂਗੀ ਆਬਾਦ ਤੇਰੀ ਕਲਾ ਵਰਤਾਈ ਗੁਰੂ ਚੇਲੇ ਦੀ ਬਰਾੜਾ ਰੀਤੀ ਜਗ ਤੇ ਚਲਾਈ ਪਾਪ ਜਨਮ ਜਨਮ ਤਾ ਖੋਇਆ ਨਾਨਕੀ ਦਾ ਵੀਰ ਆ ਗਿਆ ਮਿਟੀ ਧੁੰਦ ਜਗ ਚੰਨਣ ਹੋਇਆ ਨਾਨਕੀ ਦਾ ਵੀਰ ਆ ਗਿਆ ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਅਵਤਾਰ ਧਾਰਿਆ ਸੰਸਾਰ ਦੇ ਭਲੇ ਵਾਸਤੇ ਸਾਰੀ ਸੰਗਤ ਉਚਾਰਨ ਕਰੋ ਸਤਨਾਮ ਸ਼੍ਰੀ ਵਾਹਿਗੁਰੂ ਜੀ ਸਰਦਾਰ ਬਹਾਦਰ ਸਿੰਘ ਜੀ ਭਾਈ ਜਸਪਾਲ ਸਿੰਘ ਜੀ ਰਾਏਕੋਟ ਵਾਲੇ ਔਰ ਸਾਡੇ ਸਤਿਕਾਰ ਗੁਰਵੀਰ ਢਾਡੀ ਸਿੰਘ ਸਾਹਿਬਾਨ ਉਹਨਾਂ ਵੱਲੋਂ ਬੇਅੰਤ ਸਤਿਕਾਰ ਸਾਰੀਆਂ ਗੁਰੂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਸੋਹਲ ਬੇਨਤੀ ਹੈ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਅਵਤਾਰ ਗੁਰਪੁਰਬ ਦੀਆਂ ਸਮੂਹ ਗੁਰ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਔਰ ਲੋਹਟਬੱਧੀ ਅਖਬਾਰ ਦੇ ਸਮੂਹ ਸੇਵਾਦਾਰਾਂ ਤੇ ਗੁਰ ਸੰਗਤਾਂ ਵੱਲੋਂ ਸਵਾਮੀ ਜਗਜੀਤ ਸਿੰਘ ਜੀ ਤੇ ਸਾਰੀਆਂ ਹੀ ਗੁਰ ਸੰਗਤਾਂ ਨੂੰ ਜੀਓ ਆਇਆ ਧੰਨਵਾਦ ਹੈ ਜੀ ਔਰ ਸਵਾਮੀ ਜੀ ਵੱਲੋਂ ਆਪਣੇ ਸੇਵਕ ਜਥੇ ਨੂੰ ਅਸੀਸ ਅਸ਼ੀਰਵਾਦ ਬਖਸ਼ਿਸ਼ ਕੀਤਾ ਗਿਆ ਇਸ ਘੜੀ ਨੂੰ ਕਰੋੜਾਂ ਵਾਰ ਨਮਸਕਾਰ ਹੈ ਸੋ ਬੋਲਦਾ ਤੁਹਾਨੂੰ ਫੁੱਲਾਂ ਦੇ ਕਿਵਾਂ ਸੋ ਆਓ ਹੁਣ ਆਪਾਂ ਸਵਾਮੀ ਜੀ ਪਾਸੋਂ ਅੱਜ ਦੇ ਵਿੱਚ ਭਾਗੇ ਸਮੇਂ ਤੇ ਕਲਿਆਣਕਾਰੀ ਪ੍ਰਵਚਨ ਸਰਵਣ ਕਰੀਏ ਗੁਰੂ ਫਤਿਹ ਦੀ ਪਾਉ ਸਾਹਿਬ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਨਮਾਨ ਯੋਗ ਗੁਰੂ ਰੂਪ ਗੁਰੂ ਸੰਗਤ ਜੀ ਬਹੁਤ ਵਡਭਾਗਾ ਸਮਾਂ ਗੁਰੂ ਨਾਨਕ ਪਾਤਸ਼ਾਹ ਦੀਆਂ ਅਪਾਰ ਬਖਸ਼ਿਸ਼ਾਂ ਮਿਹਰਾਂ ਹੋ ਰਹੀਆਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਜੀ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਸਾਹਿਬਜ਼ਾਦਿਆਂ ਤੇ ਨਿਸ਼ਾਨ ਸਾਹਿਬ ਬੜੇ ਸਿੰਘਾਂ ਦੀ ਅਗਵਾਈ ਵਿੱਚ ਸਵਾਮੀ ਸੰਤ ਦਰਬਾਰਾ ਸਿੰਘ ਜੀ ਮਹਾਰਾਜ ਵੱਲੋਂ ਦਰਸਾਈ ਹੋਈ ਗੁਰੂ ਮਰਜ਼ਾਦਾ ਨੂੰ ਸਮਰਪਿਤ ਲੋਕੋ ਨਗਰ ਦੇ ਵਿੱਚ ਨਗਰ ਕੀਰਤਨ ਹੋ ਰਿਹਾ ਹੈ ਪਹਿਲੇ ਪੜਾਓ ਤੇ ਆਪਾਂ ਪਹੁੰਚੇ ਹਾਂ ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਹੈ ਸਾਰੀ ਗੁਰਸੰਗਤ ਨੂੰ ਸਤਿਕਾਰ ਪਿਆਰ ਸਹਿਤ ਗੁਰੂ ਫਤਿਹ ਪਹਿਲਾਂ ਭੇਟ ਕਰੋ ਪ੍ਰਵਾਨ ਕਰਿਓ ਪ੍ਰਸ਼ਨਾ ਪਵਿੱਤਰ ਕਰਿਓ ਆਓ ਸਾਰੀ ਗੁਰਸੰਗਤ ਗੁਰੂ ਜੀ ਨੂੰ ਨਮਸਕਾਰ ਤੇ ਗੁਰੂ ਫਤਿਹ ਦੀ ਸਾਂਝ ਪਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰਿਓ ਮੈਂ ਦੋ ਚਾਰ ਮਿੰਟ ਜਿਹੜਾ ਬੋਲਣਾ ਬਾਅਦ ਵਿੱਚ ਪਹਿਲਾਂ ਦੋ ਸ਼ਬਦ ਕਹਿਣੇ ਆ ਕਹਾਉਣੇ ਆ ਪਰ ਰਲ ਕੇ ਕਹਿਣਾ ਸਾਰੀ ਗੁਰਸੰਗਤ ਪ੍ਰੇਮ ਨਾਲ ਮੇਰੇ ਸਤਿਕਾਰਯੋਗ ਬਜ਼ੁਰਗ ਵੀਰ ਭਰਾ ਨੌਜਵਾਨ ਬੱਚੇ ਮਾਤਾ ਬਹਿਣਾਂ ਲੜਕੀਆਂ ਬੱਚੀਆਂ ਸਾਰੀ ਗੁਰਸੰਗਤ ਪ੍ਰੇਮ ਦੇ ਨਾਲ ਇਹ ਸ਼ਬਦ ਨੂੰ ਉਚਾਰਨ ਕਰਿਓ ਗੁਰੂ ਨਾਨਕ ਦੇਵ ਦਰਬਾਰ ਖੁਸ਼ੀਆਂ ਨਿਤ ਨਵੀਆਂ ਗੁਰੂ ਨਾਨਕ ਦੇਵ ਦਰਬਾਰ ਖੁਸ਼ੀਆਂ ਨਿਤ ਨਵੀਆਂ ਖੁਸ਼ੀ ਦੇ ਗੁਣ ਦੇਵਤੇ ਮੰਗਲ ਖੁਸ਼ੀ ਦੇ ਗੁਣ ਦੇਵਤੇ ਅੰਬਰੋਂ ਫੁੱਲ ਬਰਸਾਉਣ ਦੇਵਤੇ ਅੰਬਰੋਂ ਫੁੱਲ ਬਰਸਾਉਣ ਦੇਵਤੇ ਗੁਰਸੰਗਤ ਜੀ ਗੁਰੂ ਨਾਨਕ ਨਿਰੰਕਾਰ ਪਰਮੇਸ਼ਰ ਇਸ ਦੁਨੀਆ ਦੇ ਵਿੱਚ ਆਪ ਮਨੁੱਖਾ ਜਨਮ ਧਾਰਨ ਕਰਕੇ ਗੁਰੂ ਨਾਨਕ ਦੇ ਰੂਪ ਵਿੱਚ ਅੱਜ ਤੋਂ 552 ਸਾਲ ਪਹਿਲਾਂ
राय भोए की तलवट्टी दे विच गुरु महाराज का प्रकाशमान होया। ਦੁਨੀਆਂ ਦੇ ਕੋਨੇ ਕੋਨੇ ਦੇ ਵਿੱਚ ਵਸਦੇ ਗੁਰੂ ਨਾਨਕ ਨਾਮ ਲੇਵਾ ਗੁਰੂ ਪਿਆਰਿਆਂ ਨੂੰ ਸਤਿਕਾਰ ਪਿਆਰ ਸਹਿਤ ਕੁਟਾਨ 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 ਵਾਰ ਮੁਬਾਰਕਾਂ ਨੇ ਗੁਰੂ ਪਿਆਰਿਓ। ਉਸ ਸਮੇਂ ਦੋ ਨਗਰਾਂ ਦੇ ਵਿੱਚ ਬੜੀ ਖੁਸ਼ੀ ਹੋਈ ਸੀਗੀ। ਇੱਕ ਤਾਂ ਰਾਏ ਭੋਏ ਦੀ ਤਲਵੰਡੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਅਵਤਾਰ ਹੋਇਆ, ਇੱਕ ਚਾਹਲ ਪਿੰਡ ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਨਾਨਕੇ ਸੀ, ਲਾਹੌਰ ਜ਼ਿਲ੍ਹੇ ਦਾ ਚਾਹਲ ਪਿੰਡ ਮਾਤਾ ਤ੍ਰਿਪਤਾ ਜੀ ਦਾ ਪੇਕਾ ਪਿੰਡ ਸੀ। ਉਸ ਨਗਰ ਦੇ ਵਿੱਚ ਅਥਾਹ ਖੁਸ਼ੀਆਂ ਸੀ ਤੇ ਅੱਜ ਗੁਰੂ ਨਾਨਕ ਮਹਾਰਾਜ ਦੀ ਅਪਾਰ ਮਿਹਰ ਹੈ। ਦੁਨੀਆਂ ਦਾ ਇਹੋ ਜਿਹਾ ਕੋਈ ਕੋਣਾ ਨਹੀਂ ਜਿੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਨਾ ਮਨਾਈਆਂ ਗਈਆਂ ਹੋਣ। ਕਿਤੇ ਗੁਰੂ ਪਿਆਰਿਆਂ ਨੇ ਲੰਗਰ ਲਾਏ ਆ, ਕਿਤੇ ਗੁਰੂ ਪਿਆਰੇ ਨਗਰ ਕੀਰਤਨ ਹੋ ਰਹੇ ਆ, ਕਿਤੇ ਸੰਤ ਸਮਾਗਮ ਹੋ ਰਹੇ ਆ, ਕਿਤੇ ਕੀਰਤਨ ਦਰਬਾਰ ਸਜ ਰਹੇ ਨੇ, ਕਿਤੇ ਢਾਡੀ ਦਰਬਾਰ ਹੁੰਦੇ ਆ, ਕਿਤੇ ਕਮਿਸ਼ਰੀ ਦਰਬਾਰ, ਭਾਵ ਨਾ ਢੰਗ ਤਰੀਕੇ ਨਾਲ ਗੁਰੂ ਪਿਆਰੇ ਆਪਣੇ ਗੁਰੂ ਮਹਾਰਾਜ ਦੇ ਆਗਮਨ ਦੀ ਖੁਸ਼ੀ ਵਿੱਚ ਖੁਸ਼ੀਆਂ ਮਨਾਉਂਦੇ ਆ। ਅੱਜ ਜੇ ਆਪਾਂ ਗੱਲ ਕਰੀਏ ਵੀ ਖੁਸ਼ੀ ਦਾ ਤਾਂ ਅੰਤ ਹੈ ਨਹੀਂ ਗਾ ਕੋਈ, ਕਿਉਂਕਿ ਪਰਮੇਸ਼ਰ ਨਿਰੰਕਾਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਰੂਪ ਵਿੱਚ ਦੁਨੀਆਂ ਵਿੱਚ ਆਏ ਆ। ਅੱਜ ਹਰ ਕਿਸੇ ਨੇ ਆਪਣੀ ਭਾਵਨਾ ਨਾਲ ਆਪਣੀ ਪ੍ਰੇਮ ਭੇਟਾ ਗੁਰੂ ਮਹਾਰਾਜ ਦੇ ਅਰਪਣ ਕਰੀ ਹੈ ਤੇ ਹੁਣ ਮੈਂ ਤੁਹਾਨੂੰ ਇੱਕ ਮੁਬਾਰਕ ਹੋਰ ਦੇਣੀ ਹੈ। ਅੱਜ ਇੱਕ ਸਾਲ ਹੋ ਗਿਆ, ਤੁਹਾਨੂੰ ਪਤਾ ਹੈ ਤਿੰਨ ਕਾਲੇ ਕਾਨੂੰਨਾਂ ਦਾ ਰੌਲਾ ਪੈ ਰਿਹਾ ਸੀਗਾ ਵੀ ਕਿਸਾਨਾਂ ਦੇ ਉੱਤੇ ਬੋਝ ਪੈ ਗਿਆ, ਕਿਸਾਨ ਇਹਦੇ ਨਾਲ ਪਰੇਸ਼ਾਨ ਹੋਊਗਾ, ਕਿਸਾਨ ਦੁਖੀ ਹੈ ਤੇ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਦਿੱਲੀ ਦੇ ਬਾਰਡਰਾਂ ਦੇ ਉੱਤੇ ਹੀ ਕਿਸਾਨ ਤੋਂ ਧਰਨਾ ਲਾਇਆ ਹੋਇਆ ਤੇ ਦੋਨਾਂ ਧਿਰਾਂ ਦਾ ਰੌਲਾ ਸੀਗਾ ਵੀ ਉਹ ਕਹਿੰਦੇ ਤਿੰਨੇ ਕਾਲੇ ਕਾਨੂੰਨ ਇਹਨਾਂ ਨੂੰ ਖਤਮ ਕਰਾਉਣਾ ਤੇ ਸਰਕਾਰ ਵਾਲੇ ਕਹਿੰਦੇ ਸੀ ਵੀ ਅਸੀਂ ਲੋਕਾਂ ਦੇ ਭਲੇ ਲਈ ਤਿੰਨੇ ਕਾਨੂੰਨ ਬਣਾਏ ਆ ਤੇ ਇੱਕ ਸਾਲ ਤੋਂ ਕਸਮ ਕਸ ਚੱਲਦੀ ਆ ਰਹੀ ਸੀਗੀ ਤੇ ਅੱਜ ਗੁਰੂ ਨਾਨਕ ਨਿਰੰਕਾਰ ਨੇ ਕਿਰਪਾ ਕਰੀ ਹੈ। ਹੁਣੇ ਹੁਣੇ ਸੁਨੇਹਾ ਆਇਆ ਵੀ ਤਿੰਨੇ ਹੀ ਕਾਲੇ ਕਾਨੂੰਨ ਵਾਪਸ ਹੋ ਗਏ ਆ। ਹੁਣੇ ਮੋਦੀ ਕਾਨਫਰੰਸ ਕਰ ਰਿਹਾ ਹੈ, ਉਹਨੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਸ਼ਰਨ ਲਈ ਹੈ ਵੀ ਅੱਜ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਅਵਤਾਰ ਪੁਰਬ ਹੈ। ਮੈਂ ਤੇ ਮੇਰੀ ਸਰਕਾਰ ਨੇ ਫੈਸਲਾ ਕਰਿਆ ਸੀਗਾ ਬਹੁਤ ਚੰਗਾ ਲੋਕਾਂ ਦੇ ਪੱਖ ਦੇ ਵਿੱਚ, ਪਰ ਕਹਿੰਦਾ ਲੋਕਾਂ ਨੂੰ ਨਹੀਂ ਮੇਰੀ ਗੱਲ ਭਾਈ ਚੰਗੀ ਨਹੀਂ ਲੱਗੀ। ਚਲੋ ਦੁਨੀਆਂ ਨੂੰ ਗੁਰੂ ਨਾਨਕ ਨੇ ਰੱਬ ਦਾ ਰੂਪ ਦਿੱਤਾ ਵਾ, ਅੱਜ ਗੁਰੂ ਨਾਨਕ ਪਾਤਸ਼ਾਹ ਦਾ ਅਵਤਾਰ ਪੁਰਬ ਹੈ। ਮੈਂ ਤਿੰਨੇ ਕਾਲੇ ਕਾਨੂੰਨ ਇਸ ਖੁਸ਼ੀ ਦੇ ਵਿੱਚ, ਉਹਨੇ ਕਾਲੇ ਤਾਂ ਨਹੀਂ ਕਿਹਾ ਗਾ, ਉਹਦੇ ਕੋਲ ਦਲ ਚਿੱਟ ਹੀ ਹੈ, ਪਰ ਆਪਾਂ ਕਹਿੰਦੇ ਸੀ ਉਹਨੇ ਤਿੰਨੇ ਕਾਲੇ ਕਾਨੂੰਨ ਸੀ ਜਿਹੜੇ ਆਪਣੇ ਲਈ ਉਹ ਵਾਪਸ ਲੈ ਲਏ। ਇਸ ਲਈ ਤੁਹਾਨੂੰ ਸਾਰੀਆਂ ਗੁਰਸੰਗਤਾਂ ਨੂੰ ਮੁਬਾਰਕਾਂ ਨੇ, ਇਹਦੇ ਨਾਲ ਮਜ਼ਦੂਰ ਤੇ ਕਿਸਾਨ ਦੀ ਜਿੱਤ ਹੋਈ ਹੈ। ਸੋ ਆਪਾਂ ਇੱਕ ਚਕਾਰਾ ਛੱਡਦੇ ਹਾਂ, ਇਸੇ ਲਈ ਪਹਿਲਾਂ ਮੈਂ ਸ਼ਬਦ ਲਾਇਆ ਸੀ ਵੀ ਗੁਰੂ ਨਾਨਕ ਦੇ ਕਹਿੰਦੇ ਦਰ ਤੇ ਖੁਸ਼ੀਆਂ ਨਵੀਂ ਤੋਂ ਨਵੀਆਂ ਮਿਲਦੀਆਂ ਨੇ। ਹੁਣ ਜਦੋਂ ਮੈਂ ਕਿਹਾ ਤੇ ਕਈਆਂ ਨੇ ਆਪਣੇ ਮੋਬਾਈਲ ਖੋਲ ਲੈਣੇ ਵੀ ਸੱਚੀ ਆ ਰਿਹਾ ਮੈਸੇਜ, ਉਹ ਆ ਗਈ ਖਬਰ, ਹੁਣ 2 ਮਿੰਟ ਚ ਪੱਥਰ ਲੱਗ ਜੂਗੀ। ਸੋ ਆਓ ਗੁਰੂ ਨਾਨਕ ਪਾਤਸ਼ਾਹ ਦਾ ਧੰਨਵਾਦ ਬਖਸ਼ਿਸ਼ਾਂ ਗੁਰੂ ਪਿਆਰਿਓ। ਜਦੋਂ ਬੰਦਾ ਨਿਰਚਾ ਕਰ ਲੈਂਦਾ ਨਾ, ਨਿਰਚਾ ਦਾ ਭਾਵ ਪਰਪੱਕਤਾ ਹੋਣੀ ਪੈਂਦੀ ਹੈ, ਨਿਰਚੇ ਕਰ ਆਪਣੀ ਜੀਤ ਕਰ।
ਜਦੋਂ ਨੇਚੇ ਕਰਕੇ ਬੰਦਾ ਕੋਈ ਕਾਰਜ ਕਰਦਾ ਫਿਰ ਜਿੱਤ ਹੋ ਜਾਂਦੀ ਹੈ। ਇਹ ਗੁਰੂ ਮਹਾਰਾਜ ਦੀਆਂ ਬਖਸ਼ਿਸ਼ਾਂ ਨੇ। ਇਸੇ ਲਈ ਸਾਨੂੰ ਗੁਰੂ ਦਾ ਹੁਕਮ ਹੈ ਪਿਆਰਿਓ ਵੀ ਵਾਹਿਗੁਰੂ ਜੀ ਕਾ। ਜਿਹੜਾ ਜੀਵ, ਜਿਹੜਾ ਮਨੁੱਖ, ਜਿਹੜਾ ਪਿਆਰਾ ਵਾਹਿਗੁਰੂ ਸ਼ਬਦ ਨੂੰ ਸਮਰਪਿਤ ਹੋ ਜਾਂਦਾ ਹੈ ਉਹ ਖਾਲਸਾ ਹੋ ਜਾਂਦਾ ਹੈ। ਖਾਲਸੇ ਦਾ ਭਾਵ ਹੈ ਵੀ ਦੋਸ਼ਾਂ ਤੋਂ ਮੁਕਤ ਹੋ ਜਾਂਦਾ ਹੈ। ਵਿਸ਼ਿਆਂ ਤੇ, ਵਿਕਾਰਾਂ ਤੇ, ਦੋਸ਼ਾਂ ਤੇ, ਨਸ਼ਿਆਂ ਤੇ, ਬੁਰਿਆਈਆਂ ਤੇ ਦੋਸ਼ ਬਹੁਤ ਨੇ। ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤਾਈਂ ਭਰੇ ਪਏ ਆ, ਪਰ ਵਾਹਿਗੁਰੂ ਦਾ ਨਾਮ ਹੀ ਐਸਾ ਹੈ ਜਿਹੜਾ ਸਾਨੂੰ ਪਿਆਰਿਓ ਐਨ ਸ੍ਰੇਸ਼ਟ ਕਰ ਦਿੰਦਾ, ਸ਼ੁੱਧ ਕਰ ਦਿੰਦਾ। ਤੇ ਜਦੋਂ ਸ਼ੁੱਧ ਹੋਈ ਦਾ ਫਿਰ ਵਾਹਿਗੁਰੂ ਦੇ ਨਾਮ ਦੀ ਮਹਿਮਾ ਵਡਿਆਈ ਹੈ। ਗੁਰੂ ਜੀ ਕਹਿੰਦੇ ਪਿਆਰਿਓ ਫਿਰ ਜੀਵਨ ਵਾਲੀ ਬਾਜੀ ਜਿੱਤ ਜਾਂਦਾ, ਫਤਿਹ ਦਾ ਭਾਵ ਜਿੱਤ ਹੈ। ਜ਼ਿੰਦਗੀ ਇਹ ਖੇਡ ਹੈ ਇੱਕ, ਚਾਹ ਕਹੋ ਪ੍ਰੇਮ ਖੇਲ, ਖੇਲਣ ਕਾ ਚਾਓ ਸਿਰ ਧਰ ਤਨੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜਾ ਸਿਰ ਤੀਜਾ। ਇਹ ਹੈ ਵਾਹਿਗੁਰੂ ਦੀਆਂ ਬਖਸ਼ਿਸ਼ਾਂ, ਰਹਿਮਤ। ਸਮਾਂ ਕਾਫੀ ਹੋ ਗਿਆ, ਮੈਂ ਦੋ ਸ਼ਬਦ ਤੁਹਾਡੇ ਭੇਟ ਕਰੂੰ। ਇੱਕ ਸ਼ਬਦ ਹੈ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੂੰ ਸਮਰਪਿਤ ਹੋ ਕੇ ਕੁਝ ਸਮਾਂ ਪਹਿਲਾਂ ਲਿਖਿਆ ਸੀ ਗੁਰੂ ਮਹਾਰਾਜ ਦੀਆਂ ਯਾਦਾਂ ਨੇ। ਅੱਜ ਪਿਆਰਿਓ ਸਾਰੀ ਦੁਨੀਆ ਗੁਲਾਬ ਦੇ ਫੁੱਲ ਵਾਂਗੂ ਸਮਝੇ ਚਿਹਰੇ ਖਿਲੇ ਪਏ ਆ। ਹਰ ਬੱਚਾ ਬੱਚਾ ਜਣੇ ਦੀ ਖੁਸ਼ੀਆਂ ਮਨਾ ਰਹੇ ਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਨਾਮ ਦੀ ਮਹਿਮਾ ਦਾ ਤਾਂ ਅੰਤ ਨਹੀਂ। ਗੁਰੂ ਜੀ ਸਾਡੇ ਤੇ ਰਹਿਮਤ ਕਿਰਪਾ ਕਰਨ ਲਈ ਆਏ। ਇਹ ਸ਼ੇਰ ਦੇ ਵਿੱਚ ਬੇਨਤੀ ਹੈ ਵੀ ਗੁਰੂ ਨਾਨਕ ਨਿਰੰਜਣੀ ਜੋਤ ਆਈ ਵਰਤੀ ਸ਼ਾਂਤੀ ਵਿੱਚ ਸੰਸਾਰ ਪਿਆਰੇ। ਅਰਜ ਸੁਣ ਲਈ ਤਪਦੀ ਮੋਹਣੀ ਦੀ ਭਾਰਤ ਖੰਡ ਨੇ ਧਾਰੇ ਅਵਤਾਰ ਪਿਆਰੇ। ਸਾਂਝੇ ਪੀਰ ਆ ਗਏ ਚੌਹਾਂ ਵਰਨਾ ਦੇ, ਸਾਰੇ ਵਿਸ਼ਵ ਦੀ ਸੁਣੀ ਪਕਾਰ ਪਿਆਰੇ। ਮਹਿਮਾ ਕਥਨ ਤੋਂ ਬਾਹਰ ਜਗਜੀਤ ਸਿੰਘਾਂ ਖੁਦ ਆਏ ਸੀ ਆਪ ਦਤਾਰ ਪਿਆਰੇ। ਗੁਰੂ ਪਿਆਰਿਓ, ਗੁਰੂ ਪਾਤਸ਼ਾਹ ਨਿਰੰਜਣੀ ਜੋਤ ਭਾਵ ਨਿਰੰਕਾਰ ਦਾ ਸਰੂਪ ਇਸ ਸੰਸਾਰ ਤੇ ਜਦੋਂ ਆਏ ਨਾ ਫਿਰ ਸ਼ਾਂਤੀ ਵਰਤ ਗਈ। ਇਹ ਬੱਚੇ ਪਹਿਲਾਂ ਕਾਵ ਬੋਲਦੇ ਸੀਗੇ, ਬੋਲਦੇ ਬੋਲਦੇ ਬਦਲ ਗਏ। ਉਹ ਕਵਿਤਾ ਇਹ ਨੌਲੇ ਚਾਹੁੰਦੇ ਸੀ, ਪਰ ਚਲੋ ਕੋਈ ਗੱਲ ਨੀ। ਉਹ ਸਵਾਮੀ ਜੀ ਮਹਾਰਾਜ ਦੀ ਕਵਿਤਾ ਬਹੁਤ ਸਮੇਂ ਤੇ ਲਿਖੀ ਗਈ ਹੈ ਵੀ ਗੁਰੂ ਨਾਨਕ ਤੋਂ ਪਹਿਲਾਂ ਦੁਨੀਆਂ ਦਾ, ਸੰਸਾਰ ਦਾ ਪ੍ਰਭਾਵ ਕਿਹੋ ਜਿਹਾ ਸੀ, ਲੋਕਾਂ ਦੀ ਸੋਚ ਕਿਹੋ ਜਿਹੀ ਸੀ, ਦੁਨੀਆਂ ਕਰਮ ਕਿਵੇਂ ਕਰਦੀ ਸੀਗੀ, ਜਿਹੜੇ ਰਾਜੇ ਸੀਗੇ ਦੇਸ਼ ਦੇ ਉਹ ਕਿਹੋ ਜਿਹੀ ਮਤ ਦੇ ਧਾਰਨੀ ਹੋ ਗਏ, ਜਿਹੜੇ ਧਾਰਮਿਕ ਆਗੂ ਸੀਗੇ ਉਹਨਾਂ ਦੀ ਸੋਚ ਕਿਹੋ ਜਿਹੀ ਹੋ ਗਈ, ਸੰਸਾਰ ਦੇ ਵਿੱਚ ਕੂੜ ਦਾ ਪਸਾਰਾ ਹੋ ਗਿਆ, ਸੱਚ ਛੁੱਪ ਗਿਆ, ਦੁਨੀਆਂ ਤਰਾ ਤਰਾ ਕਰਨ ਲੱਗ ਗਈ, ਚਾਰ ਚਫੇਰੋਂ ਮਾਰਾਂ ਪੈਣ ਲੱਗ ਗਈਆਂ, ਸੱਜਣ ਬਣ ਕੇ ਲੋਕ ਠੱਗੀਆਂ ਮਾਰਨ ਲੱਗ ਗਏ। ਗੁਰੂ ਪਿਆਰਿਓ, ਫਕੀਰ ਲੋਕ ਪਾਣੀ ਤੋਂ ਵੀ ਲੋਕਾਂ ਨੂੰ ਵਾਂਝੇ ਕਰਨ ਲੱਗ ਗਏ। ਜਿੰਨੇ ਲੋਕ ਸੰਸਾਰ ਦੇ ਨਾਲ ਪਿਆਰ ਕਰਨ ਵਾਲੇ ਸੀ ਉਹ ਦੁਨੀਆਂ ਨੂੰ ਤਿਆਗ ਕੇ ਪਹਾੜਾਂ ਤੇ ਜਾ ਚੜੇ, ਔਰ ਰਾਜਿਆਂ ਨੇ ਦੁਨੀਆਂ ਦੇ ਵਿੱਚ ਕਹਿਰ ਵਰਤਾਤਾ ਤੇ ਸਾਰੀ ਦੁਨੀਆਂ ਤਰਾਹ ਤਰਾਹ ਕਰ ਉੱਠੀ। ਉਸ ਕਵਿਤਾ ਦੇ ਵਿੱਚ ਸਵਾਮੀ ਜੀ ਮਹਾਰਾਜ ਨੇ ਉਸ ਸਾਰੇ ਸਮੇਂ ਦਾ ਵਰਣਨ ਕਰਿਆ ਵਾ। ਫਿਰ ਗੁਰੂ ਨਾਨਕ ਨਿਰੰਕਾਰ ਪਰਮੇਸ਼ਰ ਇਸ ਦੁਨੀਆਂ ਦੇ ਉੱਪਰ ਆਪ ਅਵਤਾਰ ਧਾਰਨ ਕਰਕੇ ਆਏ। ਫਿਰ ਸਾਰੀ ਦੁਨੀਆਂ ਦੇ ਉੱਤੇ ਨਾ ਸ਼ਾਂਤੀ ਸ਼ਾਂਤੀ ਵਰਤ ਗਈ। ਸਾਰੇ ਸੰਸਾਰ ਵਿੱਚ ਕੌਣ ਨੇ ਐਸੇ ਸੁਨੇਹੇ ਦਿੱਤੇ? ਸਵਾਮੀ ਜੀ ਮਹਾਰਾਜ ਨੇ ਬਹੁਤ ਕਾਵ ਇਤਿਹਾਸ ਲਿਖੇ ਆ। ਇੱਕ ਇੱਕ ਪਲ ਦਾ ਉਸ ਸੁਭਾਗ ਸਮੇਂ ਦਾ ਵਰਣਨ ਕਰਿਆ ਵਾ ਵੀ ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਅਲਾਹੀ ਜੋਤ ਨਿਰੰਕਾਰ ਦੁਨੀਆਂ ਦੇ ਵਿੱਚ ਆ ਰਹੇ ਸੀਗੇ। ਆਕਾਸ਼ ਦੇ ਵਿੱਚੋਂ ਇੱਕ ਬੜਾ ਸੁੰਦਰ ਵਿਮਾਨ ਆ ਰਿਹਾ ਸੀਗਾ। ਉਸ ਵਿਮਾਨ ਦੀਆਂ ਸੁੰਦਰਤਾਈਆਂ ਦਾ ਵਰਣਨ ਕਰਨਾ ਹੀ ਔਖਾ ਵਾ।
ਕਹਿੰਦੇ ਜਦੋਂ ਕੋਈ ਦੁਨੀਆ ਝਾਕਦੀ ਤਾਂ ਇਹਨੂੰ ਅੱਖਾਂ ਚ ਧੀਆਈਆਂ ਜਾਂਦੀਆਂ ਸੀਗੀਆਂ ਲੋਕਾਂ ਦੀਆਂ। ਐ ਲੱਗਦਾ ਸੀ ਵੀ ਸਾਰਾ ਵਾਤਾਵਰਨ ਰਹਿੰਦਾ ਜਿਵੇਂ ਕੋਈ ਕੇਸਰ ਕਿਉੜੇ ਤੇ ਗੁਲਾਬ ਜਲ ਛਿੜਕਿਆ ਹੋਵੇ। ਐ ਪੌਣ ਦੇ ਵਿੱਚੋਂ ਸੁਗੰਧੀ ਆਉਣ ਲੱਗ ਗਈ। ਜਿੰਨੇ ਲੋਕ ਹੰਕਾਰ ਪਈ ਗੁੱਸਾ ਕਿਸੇ ਦਾ ਗਿਲਾ ਸਾਰੇ ਮਨਾਂ ਦੇ ਉੱਤੇ ਸ਼ਾਂਤੀ ਦਾ ਪ੍ਰਭਾਵ ਪੈ ਗਿਆ। ਇਸ ਲਈ ਸਵਾਮੀ ਜੀ ਮਹਾਰਾਜ ਨੇ ਉਸ ਇਤਿਹਾਸ ਦੇ ਵਿੱਚ ਉਸ ਸਮੇਂ ਦਾ ਜਿਹੜਾ ਗੁਰੂ ਨਾਨਕ ਪਾਤਸ਼ਾਹ ਦਾ ਅਵਤਾਰ ਹੁੰਦਾ ਵਰਣਨ ਕਰਿਆ। ਪਹਿਲੇ ਸੰਸਾਰ ਵਿੱਚ ਵਰਤ ਗਈ ਸ਼ਾਂਤੀ, ਅਰਜ ਸੁਣ ਲਈ ਤਪਦੀ ਮੋਦਰੀ ਦੀ ਧਰਤੀ ਹੈ ਜਿਹੜੀ ਇਹਦਾ ਵੀ ਵਰਣਨ ਕਰਿਆ ਵੀ ਧਰਤੀ ਦੇ ਉੱਤੇ ਜਿੰਨਾ ਮਰਜ਼ੀ ਭਾਈ ਗੁਰਦਾਸ ਜੀ ਦੀਆਂ ਬਾਰਾਂ ਦੇ ਵਿੱਚ ਇਹ ਦਰਸਾਇਆ ਗਿਆ ਵੀ ਧਰਤੀ ਮਾਤਾ ਨੇ ਪਰਮਾਤਮਾ ਨੂੰ ਬੇਨਤੀ ਕਰੀ ਸੀ ਵੀ ਹੇ ਭਗਵਾਨ ਤੂੰ ਮੇਰੇ ਤੇ ਰਚਤੀ ਰਚਨਾ, ਮੇਰੇ ਥੱਲੇ ਬੇਸਾਕਰ ਮੇਰੇ ਨਾਲੋਂ ਤਿੰਨ ਗੁਣਾ ਜ਼ਿਆਦੇ ਪਾਣੀ ਹੈ, ਮੇਰੇ ਉੱਤੇ ਸਮੁੰਦਰਾਂ ਦੇ ਬਹਾਅ ਡੁੱਬਦੇ ਨੇ, ਮੇਰੇ ਉੱਪਰ ਬੜੇ ਬੜੇ ਦਰਿਆ ਨਦੀਆਂ ਬੜੀਆਂ ਬੜੀਆਂ ਨਹਿਰਾਂ ਬਹੁਤ ਪ੍ਰਭਾਵ ਹੈ ਤੇ ਬੜੇ ਬੜੇ ਬੀਆਬਾਨ ਜੰਗਲਾਂ ਦੇ ਜੰਗਲ ਕਹਿੰਦੇ ਮੇਰੇ ਉੱਤੇ ਪੈਦਾ ਹੋ ਗਏ ਆ। ਪਤਾ ਨੀ ਕਿੰਨੇ ਪ੍ਰਕਾਰ ਦੀ ਬਨਸਪਤੀ ਹੈ, ਬੜੇ ਬੜੇ ਮਹਿਲ ਲੋਕਾਂ ਨੇ ਮੇਰੇ ਤੇ ਅਸਾਰ ਨੇ, ਪਰ ਪ੍ਰਭੂ ਜੀ ਮੈਨੂੰ ਇਹਨਾਂ ਦਾ ਭਾਰ ਨਹੀਂ ਲੱਗਿਆ। ਮੈਨੂੰ ਜੇ ਦੁਖੀ ਕਰਤਾ ਤਾਂ ਕਿਰਤ ਘਣਾ ਨੇ ਕਰਤਾ, ਕਿਰਪਾ ਕਰ ਮੇਰੀ ਅਰਜੋਈ ਸੁਣ, ਮੇਰੀ ਬੇਨਤੀ ਸੁਣ ਤੇ ਮੇਰੇ ਤੇ ਅਵਤਾਰ ਧਾਰਨ ਕਰਕੇ ਆ। ਸੋ ਗੁਰੂ ਪਿਆਰਿਓ ਅੱਜ ਦੇ ਦਿਨ ਗੁਰੂ ਨਾਨਕ ਪਾਤਸ਼ਾਹ ਇਸ ਸੰਸਾਰ ਦੇ ਉੱਤੇ ਅਵਤਾਰ ਧਾਰਨ ਕਰਕੇ ਆਏ ਆ ਤੇ ਆਪਾਂ ਚਾਰ ਪੜਾਵਾਂ ਦੇ ਵਿੱਚ ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਵਿੱਚ ਜੋ ਨਗਰ ਕੀਰਤਨ ਹੋ ਰਿਹਾ ਉੱਥੇ ਕਮਿਸ਼ਨਰੀ ਬੈਨ ਬੜੇ ਪ੍ਰੇਮ ਪਿਆਰ ਨਾਲ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਜੀਵਨ ਇਤਿਹਾਸ ਵਿੱਚੋਂ ਕਾਂ ਬਾਪਾਂ ਨੂੰ ਸਰਵਣ ਕਰਵਾਉਣਗੇ। ਨਾਲ ਕੁਝ ਸਮਾਂ ਸੀ ਵੀ ਤੁਹਾਡੇ ਦਰਸ਼ਨ ਕਰਾਂਗੇ, ਪਰ ਹੁਣ ਸਮਾਂ ਕੁਦਰਤੀ ਕਾਫੀ ਹੋ ਗਿਆ। ਇਸ ਲਈ ਮੈਂ ਤਾਂ ਵਿਚਾਰਾਂ ਨੂੰ ਬਰਾਮ ਦਿਉਂਗਾ ਤੇ ਬਹੁਤ ਚੰਗੇ ਸੁਨੇਹੇ ਮਿਲ ਕੇ ਖੁਸ਼ੀਆਂ ਨੇ, ਧਿਆਨ ਵੀ ਥੋੜਾ ਉੱਧਰ ਚਲਿਆ ਜਾਂਦਾ ਤੇ ਆਓ ਹੁਣ ਆਪਾਂ ਅਖੀਰ ਵਿੱਚ ਵਾਹਿਗੁਰੂ ਦਾ ਸ਼ੁਕਰੀਆ ਅਦਾ ਤੇ ਪਰਮਾਤਮਾ ਦੇ ਨਾਮ ਦੇ ਸ਼ਬਦਾਂ ਨਾਲ ਸਮਾਪਤੀ ਕਰਕੇ ਅਗਲੇ ਪੜਾਅ ਨੂੰ ਵਧਣਾ। ਸਾਰੀ ਗੁਰਸੰਗਤ ਪ੍ਰੇਮ ਪਿਆਰ ਨਾਲ ਸਤਨਾਮ ਵਾਹਿਗੁਰੂ ਦਾ ਜਾਪ ਕਰਾਂਗੇ ਤੇ ਫਿਰ ਇੱਥੋਂ ਚੱਲ ਪਾਵਾਂਗੇ, ਫਿਰ ਅਗਲੇ ਪੜਾਓ ਤੇ ਚੱਲ ਕੇ ਆਪਾਂ ਵਿਚਾਰਾਂ ਕਰਾਂਗੇ। ਸੋ ਆਓ ਸਾਰੀ ਗੁਰਸੰਗਤ ਪ੍ਰੇਮ ਪਿਆਰ ਨਾਲ ਇੱਕ ਮਨ ਚਿੱਤ ਹੋ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਕੇ ਫਿਰ ਇੱਥੋਂ ਆਪਾਂ ਇਜਾਜ਼ਤ ਲੈਣੀ ਹੈ। ਸਾਰੀ ਸੰਗਤ ਰਿਸ਼ਵਤ ਵਿੱਚ ਕਰਿਓ ਸਤਨਾਮ ਪ੍ਰਬੰਧ ਕਰਿਆ ਗਿਆ। ਸਾਰੀ ਗੁਰਸੰਗਤ ਆਪਾਂ ਭੋਜਨ ਪਾਣੀ ਛਕਿਆ ਵਾ,
गुरु महाराज कृपा कर इस पड़ाओ वाले सिंघा सेवादारा सारे परिवार गुरु नानक रहमत कर अपना नाम दान भाव भगती सेवा सिमरन के चढ़ती कला वाले जीवन बख्शिश कर अपनी कृपा का सपात्र बना के रख इस तरह ही आप सारिया गुरसंगत सुभाग समय का आनंद मानते रहिए सारे प्रबंधक सेवादारा का सदर पुरुषों का नौजवानों का तहे दिलों धन्यवाद करता है हम आप दूसरे पड़ाओ नाला पाना वा बेनती है गुरु प्यारियो ये समा पातशाह ने रहमत वाला बख्शिश कर सारे रस्ते आप गुरु नानक तेरी जय हो गुरु नानक प्रगट होया मिट्टी धुंद जग पहलो होया इन्हों शब्दों के गुण गाते गुरु नानक पातशाह ने यह अपना रस्ता तय करना वा सो सारी गुरसंगत का धन्यवाद प्रबंधक सेवादारा का शुक्रिया निहक बेनती प्रवान करो गुरु फतेह वाहेगुरु जी का खालसा वाहेगुरु जी की फतेह सो हुण आपां पाउणे आ चाला च सारी गुरसंगत जकारे दे नाल मिट्टी धुंद जग जाण वाले अखबार के समूह संगत वालों स्वामी जगजीत सिंह जी इतना का सत्कार
सारिया गुरसंगत यह बेनती प्रवान करना जी भाई रमन जी भाई प्रतपाल जी और इधर वीर साजन जी होनी लोगों वाले जो बड़े प्रेम न इस सारे समय कवरेज कर रहे हैं धन्यवाद है क्योंकि दूर दरेडे विदेशों बैठिया संगत भी लाइव के दर्शन कर रही ने उत्तम भाग है सेवा है जिते भी किसी की ड्यूटी है सो आओ प्रेम सहकारी संगत पंडाल भी सजो इस वक्त सत्कारयोग भाई कुलवंत सिंह जी मानुकिया वाले सतगुरां नूं जीओ आया कहण लई जगत गुरु बाबे नानक दे प्रकाश पुरब दीआं खुशियां नूं अपने हिरदे दीआं गहराइयां चों बड़ी चढ़दी कला च मनाउण वास्ते स्वामी दरबारा सिंह महाराज ने जिहड़ी इह चाली चलाई है ना बड़ा आनंद आउंदा है भी हर सिख दे हिरदे च इक तांग हुंदी है कत कदे पूर्णमाशी आऊगी गुरु नानक साहब का प्रकाश दिहाड़ा होगा और सतगुरां दी शरण च असी साधुआं दा सत्संग करांगे गोसाई तुलसीदास जी कहने संत समागम हर कथा तुलसी दुर्लभ दोहे धन दारा सुत लक्ष्मी पापी के पी होए आ जिहड़ा नजारा है ना गुरु के शरण च आनंद लैण दा इह तां कोई वड्डे भागां नाल सानू मिलना नहीं मिल नहीं सकदा आओ हुण महाराज दे पावन चरणा च आपां इक कोई कविता कहनी है जिवें हुक्म है लाडी जी होरां दा शहनशाह दे चरणा च नतमस्तक होइए अतंत खुशी है महाराज सुंदर पालकी सुशोभित पंज संघ साहिबान अगवाई कर रहे ने शहनशाह दी आपां कोई सिफत बोलीए पहलां गज के फतेह बुलाओ आखो सिंघो वाहिगुरु जी का खालसा वाहिगुरु जी की फतेह लो एक महाराज के सेवक भाई शमशेर सिंह जी कमिश्र जो बहुत समय तो महाराज के पावन चरण कमलों की हाजरी भरते आए हैं उन्होंने तो एक आ शब्द तको महाराज का फिर तुहाडे पावन चरणी मैं एक कविता जिवें हुक्म है बोलूंगा आओ पहला प्यार ना एक शेर तक लो जी क्यों ये जगत जिलंदा तार मीनो गुरु नानक हो फकीर चले महान ऋषिया चो दिन पीलणी नो पंपा शरण जमे रघबीर चले दिल मेरे ठुकरे के कौन बाधे उन्नी बिदर दी गहर गंभीर चले लाहौर लाल कंछ दरबार सिंधा कविता बोलनी है ना
ਉਹ ਕੁਛ ਇਸ ਤਰ੍ਹਾਂ ਦਾ ਮੇਰੇ ਮਨ ਦਾ ਬਲਬਲਾ ਜਿਵੇਂ ਉੱਠਿਆ ਕਿਉਂਕਿ ਤੁਸੀਂ ਸਵਾਮੀਆਂ ਦੀ ਸੰਗਤ ਬੈਠੇ ਹੋ ਤੁਹਾਨੂੰ ਕੋਈ ਸੁਣਾਉਣ ਵਾਸਤੇ ਨਹੀਂ ਅਸੀਂ ਖੜਦੇ ਐਸੀਆਂ ਰੂਹਾਂ ਬੈਠੀਆਂ ਨੇ ਤੁਹਾਡੇ ਵਿੱਚ ਸਾਡੀਆਂ ਤਾਂ ਸਿਰਫ ਗੱਲਾਂ ਪੜ੍ਹ ਕੇ ਸੁਣ ਕੇ ਜਾਂ ਵਿਚਾਰ ਕੇ ਤੁਹਾਡੇ ਅਨੁਭਵੀ ਨੇ ਅੰਦਰੂਨੀ ਉਹ ਨਕਸ਼ੇ ਤੱਕ ਤੁਸੀਂ ਪਹੁੰਚ ਜਾਂਦੇ ਹੋ ਔਰ ਜੋ ਕੁਛ ਸਾਨੂੰ ਤੁਹਾਡੇ ਮੁਖਾਰਬਿੰਦ ਤੋਂ ਬਚਨਾਂ ਰਾਹੀਂ ਮਿਲ ਜਾਂਦਾ ਨਾ ਸ਼ਾਇਦ ਹਜ਼ਾਰਾਂ ਗ੍ਰੰਥ ਤੋੜ ਲਈਏ ਮਗਜ ਖਪਾ ਲਈਏ ਥੱਕ ਜਾਂਦੇ ਨਹੀਂ ਮਿਲੂਗਾ ਇੰਨੀਆਂ ਬਖਸ਼ਾ ਤੁਹਾਡੇ ਤੇ ਮਹਾਰਾਜ ਸਵਾਮੀ ਦਰਬਾਰਾ ਸਿੰਘ ਕਰਕੇ ਹੁਣ ਮੈਂ ਜਿਹੜੀ ਕਵਿਤਾ ਕਹਿਣੀ ਉਹ ਇਹ ਹੈ ਵੀ ਜਿਹੜਾ ਸਾਡਾ ਗਿਆਨ ਹੈ ਨਾ ਗਿਆਨ ਕਰੋ ਹੋਣਾ ਤਾਂ ਬੰਦੇ ਨੂੰ ਜ਼ਰੂਰੀ ਹੈ ਗਿਆਨਵਾਨ ਹੋ ਕੇ ਹੀ ਕੋਈ ਚਾਰ ਅਲਫਾਜ਼ ਬੋਲੂਗਾ ਦੁਨੀਆਂ ਤੇ ਪਰ ਇੰਨਾ ਗਿਆਨ ਨਾ ਹੋ ਜੇ ਬੰਦੇ ਨੂੰ ਹੋਮੇ ਖੜੀ ਹੋ ਜੇ ਹੋਮੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਇਹ ਗੱਲ ਕਹਿੰਦੇ ਹੈ ਕਹਿੰਦੇ ਪੜਿਆ ਮੂਰਖ ਆਖੀਏ ਹੈ ਤਾਂ ਪੜ੍ਹਨਾ ਚੰਗਾ ਹੈ ਪਰ ਮੂਰਖ ਕਦੋਂ ਕਹਿਣਾ ਕਹਿੰਦੇ ਪੜ੍ਹੇ ਨੂੰ ਮਹਾਰਾਜ ਕਹਿੰਦੇ ਜਿਸ ਲੱਭ ਲੋਭ ਹੰਕਾਰ ਜਿਹਨੂੰ ਲੋਭ ਤੇ ਹੰਕਾਰ ਹੋ ਗਿਆ ਮੂਰਖ ਪੜਿਆ ਵੀ ਮੈਂ ਇਹ ਜੀ ਇੱਕ ਗੱਲ ਕਰਨ ਲੱਗਿਆ ਵੀ ਇੱਕ ਅੱਜ ਦਾ ਜ਼ਿਆਦਾ ਪੜ੍ਹਿਆ ਲਿਖਿਆ ਜਾਣੀ ਜਿਹੜਾ ਕਹਿੰਦੇ ਵੀ ਸਾਡੇ ਵਰਗਾ ਦੁਨੀਆਂ ਨੂੰ ਸੇਧ ਦੇਣ ਵਾਲਾ ਪਹਿਲਾਂ ਨਾ ਕੋਈ ਹੋਇਆ ਨਾ ਕੋਈ ਹੋਵੇ ਜਿਹੜੇ ਇਹ ਕਹਿੰਦੇ ਵੀ ਰੱਬ ਰੂਪ ਕੋਈ ਚੀਜ਼ ਨਹੀਂ ਬਸ ਕੁਦਰਤ ਹੈ ਕੁਦਰਤ ਨਾਲ ਸਾਰੀ ਕਾਇਨਾਤ ਚੱਲਦੀ ਹੈ ਕੁਛ ਨਹੀਂ ਹੈ ਇੱਥੇ ਉਹ ਜਿਹਾ ਭਾਈ ਇੱਕ ਮੈਨੂੰ ਮਿਲ ਗਿਆ ਮੈਂ ਕੁਦਰਤੀ ਨਾ ਗੁਰਸੰਗਤ ਜੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਆਪਾਂ ਖੜੇ ਹੈ ਮੈਂ ਸੁੱਖੇ ਤੇ ਜਿੰਦੇ ਦੇ ਜਿੱਦਣ ਫਾਸੀ ਦਾ ਦਿਨ ਸੀ ਭਾਈ ਸੁੱਖਾ ਸਿੰਘ ਤੇ ਜਿੰਦਾ ਸਿੰਘ ਹਰਜਿੰਦਰ ਸਿੰਘ ਜਿੰਦਾ ਜੀ ਦਾ ਮੈਂ ਉਹਨਾਂ ਦੇ ਪਰਛਾਏ ਬਹਾਦਰਾਂ ਦੇ ਇੱਕ ਕਵਿਤਾ ਲਿਖੀ ਉਹ ਕੁਦਰਤੀ ਗਿਆਨੀ ਜੀ ਮੇਰੇ ਕੋਲੇ ਆ ਗਏ ਜਿਹੜੇ ਜਿਹਨਾਂ ਨੂੰ ਮੈਂ ਗਿਆਨਾ ਸਿੰਘ ਕਹੂੰਗਾ ਉਹ ਮੈਨੂੰ ਕਹਿੰਦਾ ਹਾਂ ਅਹੇ ਜੀ ਕਵਿਤਾ ਲਿਖਿਆ ਕਰ ਐਵੇਂ ਯਾਰ ਤੁਸੀਂ ਤਾਂ ਗੁਰੂ ਨਾਨਕ ਦੇ ਹੀ ਮਗਰ ਪਏ ਰਹਿੰਦੇ ਹੋ ਦੱਸ ਕੀ ਕੀਤਾ ਗੁਰੂ ਨਾਨਕ ਨੇ ਲੋ ਦੱਸੋ ਇਹ ਜਿਹੇ ਗਿਆਨ ਤੋਂ ਕੀ ਕਰਾਵਾਂਗੇ ਗੁਰੂ ਨਾਨਕ ਨੂੰ ਕਹਿੰਦੇ ਕੀ ਕੀਤਾ ਗੁਰੂ ਨਾਨਕ ਨੇ ਉਹ ਮੈਂ ਕਿਹਾ ਭੋਲਿਆ ਜੇ ਗੁਰੂ ਨਾਨਕ ਭਲਾ ਨਾ ਆਉਂਦੇ ਜੱਗ ਤੇ ਨਨਕਾਣਾ ਨਹੀਂ ਸੀ ਹੋਣਾ ਮੈਂ ਤਾਂ ਮਾਰੀ ਰਮਜ ਵੀ ਗਿਆਨੀ ਹੈ ਸਮਝੂਗਾ ਉਹ ਪਤਾ ਮੈਨੂੰ ਕੀ ਕਹਿੰਦਾ ਕਹਿੰਦਾ ਨਨਕਾਣਾ ਨਾ ਵੀ ਹੁੰਦਾ ਕੀ ਫਰਕ ਪੈਂਦਾ ਸੀ ਕਹਿੰਦਾ ਹੁਣ ਕਿਹੜਾ ਨਨਕਾਣੇ ਬੈਠੇ ਰਹਿੰਦੇ ਆ ਉਹ ਮੈਂ ਕਿਹਾ ਨਹੀਂ ਕਮਲਿਆ ਨਨਕਾਣਾ ਕੀ ਕੁਛ ਵੀ ਨਾ ਹੁੰਦਾ ਅਸੀਂ ਆ ਹੁੰਦੇ ਇਹ ਜੇ ਆ ਬਾਹਰਲੇ ਮੁਲਕ ਦੇਖਦੇ ਹੋ ਚੈਨਾ ਵਗੈਰਾ ਕਿਹੋ ਜੇ ਭਈ ਕੀੜੇ ਮਕੌੜੇ ਖਾਈ ਜਾਂਦੇ ਆ ਕੁੱਤੇ ਆ ਜਿਉਂਦੇ ਹੀ ਰਹਿੰਦੇ ਅਜੇ ਜੀ ਹੁੰਦੀ ਸਾਡੀ ਹਾਲਤ ਆ ਨਹੀਂ ਸੀ ਹੋਣੇ ਨਜ਼ਾਰੇ ਆ ਲੋਰੀ ਮਹਿਫਲਾਂ ਚ ਬਹਿੰਦੇ ਜੇ ਗੁਰੂ ਨਾਨਕ ਨਾ ਆਉਂਦੇ ਨਾ ਪੰਜਾ ਸਾਹਿਬ ਹੁੰਦਾ ਨਾ ਨਨਕਾਣਾ ਹੁੰਦਾ ਕੁਛ ਨਹੀਂ ਸੀ ਹੋਣਾ ਆ ਆਨੰਦ ਕਾਰਜ ਤੀਜੇ ਚੌਥੇ ਪਾਤਸ਼ਾਹ ਰੱਖਦੇ ਲਾਵਾਂ ਹੋਰ ਕੀ ਜੇ ਦੂਜੇ ਪਾਤਸ਼ਾਹ ਦੇ ਰੂਪ ਚ ਗੁਰੂ ਨਾਨਕ ਗੁਰਮੁਖੀ ਨਾ ਨਾ ਲਾਗੂ ਕਰਦੇ ਆ ਊੜਾ ਦਾ ਟੈਂਕਾ ਨਾ ਨਾ ਨਹੀਂ ਸੀ ਹੋਣਾ ਪਤਾ ਨੀ ਅਸੀਂ ਕੀ ਬੋਲਦੇ ਹੁੰਦੇ ਕੁਛ ਹੋਰ ਹੀ ਇਸ ਲਈ ਗੁਰਮੁਖੋ ਗੁਰੂ ਨਾਨਕ ਨਾ ਆਉਂਦੇ ਤਾਂ ਕੁਛ ਵੀ ਨਹੀਂ ਸੀ ਹੋਣਾ ਅਸੀਂ ਇੰਨੇ ਗਿਆਨੀ ਨਾ ਹੋ ਜਾਈਏ ਵੀ ਅਸੀਂ ਇੰਨੇ ਗਿਆਨੀ ਪੜ੍ਹ ਪੜ੍ਹ ਕੇ ਕੱਢ ਜਾਈਏ ਰੱਬ ਦੀ ਜਾਣੀ ਸਤਾ ਤੋਂ ਦੂਰ ਇੰਨੇ ਚਲੇ ਜਾਈਏ ਜਾਣੀ ਜਿਹਨੂੰ ਸਵਾਮੀ ਜੀ ਕਹਿੰਦੇ ਹੁੰਦੇ ਰਸਾਤਲ ਉੱਥੇ ਜਾ ਡਿੱਗੀਏ ਇਹ ਜਿਹੜਾ ਦੁਨੀਆਂ ਦਾ ਜ਼ਿਆਦਾ ਗਿਆਨ ਹੈ ਨਾ ਸਾਨੂੰ ਕਈ ਵਾਰ ਉਹ ਵੀ ਇੰਨੇ ਪਾਗਲ ਕਰ ਦਿੰਦਾ ਸਾਡਾ ਹੋਸ਼ ਹਵਾਸ਼ ਗੁੰਮ ਹੋ ਜਾਂਦਾ ਅਸੀਂ ਸੋਚਦੇ ਹਾਂ ਬਸ ਜੋ ਅਸੀਂ ਸਿੱਖ ਗਏ ਅਸੀਂ ਪੜ੍ਹ ਕੇ ਸਾਥੋਂ ਪਰੇ ਹੁਣ ਕੁਛ ਨਹੀਂ ਹੈ ਆਓ ਗੁਰਮੁਖੋ ਫਿਰ ਮੈਂ ਜਿਹੜੇ ਪਿਆਰ ਤੋਂ ਉਹਨੂੰ ਕੁਛ ਗੱਲਾਂ ਕਹੀਆਂ ਨਾ ਬਾਅਦ ਚ ਮੈਂ ਉਹਨੂੰ ਕਵਿਤਾ ਦਾ ਰੂਪ ਦਿੱਤਾ ਵੀ ਦਸ ਰੂਪ ਧਾਰੇ ਗੁਰੂ ਨਾਨਕ ਨੇ ਕੀ ਦਸ ਰੂਪਾਂ ਚ ਵਿਸ਼ੇਸ਼ ਕਾਰਜ ਗੁਰੂ ਨਾਨਕ ਕਰ ਗਿਆ ਜੇ ਗੁਰੂ ਨਾਨਕ ਸਤਿਗੁਰੂ ਨਾ ਆਉਂਦੇ ਕੁਛ ਵੀ ਨਹੀਂ ਸੀ ਹੋਣਾ ਹੋਰ ਤਾਂ ਕੀ ਹੁੰਦਾ ਹਿੰਦੁਸਤਾਨ ਬਣਾ ਹੁੰਦਾ ਧਰਤੀ ਤੇ ਹੋਰ ਵੀ ਕੁਛ ਇੱਥੇ ਹੁੰਦਾ ਆਓ ਆ ਪਿਆਰ ਦਾ ਸ਼ਬਦ ਸਵਾਮੀ ਜੀ ਵੀ ਆ ਗਏ ਆਪਾਂ ਇੱਕ ਜੈਕਾਰਾ ਛੱਡ ਦਈਏ ਕਿਉਂਕਿ ਸਾਹਿਬ ਦੇ ਲਾਡਲੇ ਨੇ ਸੰਤ ਸਾਈ ਕੇ ਲਾਡਲੇ ਸਾਰੀ ਸੰਗਤ ਪਿਆਰ ਚ ਆਪਾਂ ਜੈਕਾਰਾ ਬੁਲਾਈਏ ਬੋਲੇ ਸੋਨਿਹਾ ਆਓ ਪਿਆਰ ਵਿੱਚ ਆ ਵੀਰਾ ਤੋਂ ਤੱਕੋ ਸ਼ਬਦ ਵੀ ਗੁਰੂ ਨਾਨਕ ਨਾ ਆਉਂਦੇ ਹੁੰਦੀ ਨਾ ਬਾਣੀ ਨਾ ਬਾਣਾ ਆਹ ਜਿਹੜੀ ਗੁਰਬਾਣੀ ਆਪਾਂ ਤੱਕ ਰਹੇ ਹਾਂ ਨਾ ਸ਼ਹਿਨਸ਼ਾਹ ਗੁਰੂ ਗ੍ਰੰਥ ਸਾਹਿਬ ਇਹ ਕਿੱਥੇ ਹੁੰਦੇ ਆਹ ਬਾਣਾ ਪਿੱਛੇ ਸਿੰਘਾਂ ਦੇ ਪਾਇਆ ਤੱਕ ਰਹੇ ਹੈ ਇਹ ਵੀ ਨਹੀਂ ਸੀ ਹੋਣਾ ਕੁਛ ਵੀ ਨਾ ਹੁੰਦਾ ਜੇ ਗੁਰੂ ਨਾਨਕ ਨਾ ਆਉਂਦੇ ਪਿਆਰ ਦਾ ਸ਼ਬਦ ਤੱਕੋ ਗੁਰੂ ਨਾਨਕ ਨਾ ਆਉਂਦੇ ਹੁੰਦੀ ਨਾ ਬਾਣੀ ਨਾ ਬਾਣ ਗੁਰੂ ਨਾਨਕ ਪਿਆਰੇ ਜੇ ਗੁਰੂ ਨਾਨਕ
आ नजारे होंगे ना नूरी महफल होंदिया ना असी स्वामी जी महाराज के चरणा च बह के आ आनंद माण रहे होंगे। ये सब कहो नानक सब तेरी वड्याई कोई नाम ना जाने मेरा सब ते वड्डा सतगुरु नानक जिन गल राखी मेरी। स्वामी जी महाराज अपने बच्चों आशीर्वाद नजर दौतरा नवाजते हैं। इस कड़ी कोटा कोटा नमस्कार। ऐनी हाजरी करो प्रवान अगला प्रोग्राम सुनो रज के आखो संगो वाहिगुरु जी का खालसा वाहिगुरु। परम सत्कार योग गुरु सत्कारी गुरु प्यारी गुरसंग जीओ प्रेम सहित फतेह गजाओ जी। वाहे गुरु जी का खालसा वाहे गुरु जी की फतेह। कोट बहमंड के ठाकर गरीब नवाज चौर तख्त दे मालक धन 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 श्री गुरु ग्रंथ साहिब महाराज दसां पातशाहियां दी आत्मक जोत जिथे अज सभाई मान ने दूजा पड़ा है छेवें पातशाह मीरी पीरी दे मालक बरां दे दाते जिन्हां ने लोको नगरी नूं सारी दुनिया दे उत्ते रोशन करिया। और श्री मखार जो कहा जदों लोकों दीआं गुरसंगतां ने पर उपकार दे हेत बेनती करी ना बरां दे दाते मीरी पीरी दे मालक चौ बरना दे ठाकर धन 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 साहिब श्री गुरु हरगोबिंद साहब मां गंगा दे लाल दे चरणा च सच्चे पातशाह आप जी सानू मिलन लई आ गए पिछड़िया नूं हुण इत्थे विराजमान रहो। ता गुरु नानक दे प्यारे सतगुरु जी श्री मखार चो बोले छेवे नानक कहंदे ओ लोको आले ओ कहंदे तुसी कहने ओ कुछ चिर असी ता सदा वास्ते ही इत्थे निवास करांगे। कह दो छेवे पातशाह दा ध्यान धर के सतनाम श्री वाहिगुरु। कहंदे चार ता साडे गुमत रहणगे सरूप इक जहर रहूंगा सो मैं बेनती करा पहले जहर हो धन धन स्वामी भगत सिंह जी धन धन स्वामी मित सिंह जी दूजे तीजे नंबर ते साडे दिलां दी धड़कण स्वामी दरबारा सिंह जी महाराज उच्चियां शानां वाली जिन्हां दे अनेकां ही नाम जिवें द्वापर च कृष्ण आए ना किते उन्हां नूं कान किते शाम किते बंसरी वाला किते बंजली वाला इसे तरह किते बबराना वाले किते कुंडला वाले किते प्यारे गिलती वाले भगमी गिलती वाले अनेकां नाम दे नाल स्वामी जी महाराज दुनिया च विचरे। एक ना स्वामी जी को जग्यासु आया मैं बेनती करनी आ बाणी ते जिहड़ी बाणी आ ना इह साडे हिरदे दे अंदरों हाव भाव प्रगट करके अकाल पुरख अगे अरदास आ प्यारे बाणी साडे अंदर घटत हुंदी आ। संत जगजीत सिंह जी दसदे आ कहिंदे जदों नित तुसीं बाणी नूं अंदर रमा लोगे गुरु के शब्द नूं अंदर रमा लोगे थोड़ी रचना च एडा बल आजू जिहड़ी गल कहोगे पत्थर ते लकीर होजू। कह दो गुरु नानक दे प्यारे सतनाम श्री वाहेगुरु। स्वामी जी नूं जग्यासु गुरमुख कहण लग्या ओ कहिंदा स्वामी जी स्वामी दरबारा सिंह जी महाराज दे चरणा च लुधियाणे मैं तां बच्चा सी उदों नहीं दर्शन कर सकिया पर साडे बजुर्ग दसदे आ कहिंदे ओ बड़ा सोझी बाण गुरमुख महाराज कहिंदे दस सिखा ओ कहिंदे जी सच्चे पातशाह जिहड़ी रब्बी बाणी आ इह सच्चे पातशाह दा मकाम साडे हिरदे च किवें होवे प्रकाश आ इह। महाराज कहिंदे सिखा इह आए नहीं वी पढ़ पढ़ के रट्टे लाउणे आ ध्यान नाल सुणियो कहिंदे तां किणका इक जिस जीव सावै ता की महिमा गणी ना आवे। कहिंदे इक किणका वसा ला बस इन्नी गल दी वसा ला बाणी गुरु गुरु है बाणी जा कहिंदे बेड़ा पार हो जाओ एक शब्द सरपण करो स्वामी दरबारा सिंह जी महाराज कुंडला वाले की कलम तो उदो बाद कविता इतिहास चो ऐसे सरपण करो मैना नाल जा देश दी दशा देखी गुरु नानक अवतार अवतार आपे पावे अरशा बिच निवास तेरा ध्यान नी मिया दे बल मार आपे जिन्ना तक नी आन के शरण तेरी नीच मिल नहीं बसार आते तोड़ी याद है अमर दरबार सिंगा नहीं भुलदा हर मन प्यार आते नहीं भुलदा हर मन प्यार आते
समय गुरु नानक पातशाह साथी बाला ते मरदाना जेडे दो साथी अकाल पुरख वाहेगुरु की दरगाह तो लैके आए ना सतगुर नाल उन्हां दी ड्यूटी बड़ी विशेष जेडे भाई बाला जी उहदा गुरु नानक पातशाह नूं करदे चौर। एक समय गुरु नानक पातशाह अपने प्यारे बाले नूं कहिंदे बालिया मैं बेनती बहुत शीघर बहुत जानी समय च कर रहा पर प्यार आ सारा साल बेनतियां करन दे लई इत्थे बेनतियां करदे आ सच्चे पातशाह कृपा करो। महाराज कहिंदे बाले ओ कहिंदे जी सच्चे पातशाह कहिंदे बई बाणी जदों आवे उदों चौर करिया कर। ਉਹ ਕਹਿੰਦੇ ਸੱਚੇ ਪਾਤਸ਼ਾਹ ਅਸੀਂ ਤਾਂ ਅਲਭਗ ਜੀਵ ਅਸੀਂ ਤਾਂ ਪੈਰ ਪੈਰ ਤੇ ਭੁੱਲਦੇ ਆ। ਭਾਈ ਬਾਲਾ ਜੀ ਕਹਿੰਦੇ ਆ ਕਹਿੰਦੇ ਸਤਿਗੁਰ ਸਾਨੂੰ ਕੀ ਪਤਾ ਬਾਣੀ ਕਿੱਥੀ ਕ ਸੱਚੇ ਪਾਤਸ਼ਾਹ ਕਿਰਪਾ ਕਰਦੀ ਆ ਇਹ ਤਾਂ ਤੁਹਾਡਾ ਮਖਾਰ ਆ ਤੁਸੀਂ ਉਹ ਬਾਣੀ ਹੋ। ਅੱਜ ਆਪਾਂ ਕਹਿੰਦੇ ਆ ਬਾਣੀ ਗੁਰੂ ਗੁਰੂ ਹੈ ਬਾਣੀ ਪਰ ਗੁਰਸਿੱਖਾਂ ਦੇ ਹਿਰਦੇ ਚ ਘੱਟ ਸੀ। ਉਹ ਕਹਿੰਦੇ ਸੱਚੇ ਪਾਤਸ਼ਾਹ ਅਸੀਂ ਤਾਂ ਤੈਨੂੰ ਦੇਖਿਆ ਤਾਂ ਸਾਨੂੰ ਸਮਝ ਆਈ ਅਸੀਂ ਤਾਂ ਪਸ਼ੂ ਮਿਰਤੀ ਸੀ। ਭਾਈ ਬਾਲੇ ਦਾ ਧਿਆਨ ਕਰਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮਹਾਰਾਜ ਕਹਿੰਦੇ ਵਾਹ ਬਾਲਿਆ ਕਹਿੰਦੇ ਆਏ ਆ ਕਹਿੰਦੇ ਚੇਲੇ ਐਨ ਪੂਰੇ ਹੋਣ ਤਾਂ ਕਹਿੰਦੇ ਆਨੰਦ ਆ। ਦੂਜਾ ਸਾਥੀ ਉਹ ਵਜਾਉਂਦਾ ਰਬਾਬ ਰਬਾਬ ਵਜਾਉਂਦਾ ਤਾਂ ਐ ਅੰਮ੍ਰਿਤ ਵਰਸਦਾ ਕੁਦਰਤ ਦੇ ਮੈਖਾਨੇ ਝਲਕਦੇ। ਇੱਕ ਸਮੇਂ ਜੰਗਲ ਚ ਬੈਠੇ ਸਤਿਗੁਰ ਐ ਨਾ ਪਿਆਰੋ ਜਿਵੇਂ ਆਪਾਂ ਤਾੜੀਆਂ ਲਈ ਬੈਠੇ ਆ ਮਹਾਂਪੁਰਸ਼ਾਂ ਦੇ ਸਮੀਪ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਚ ਐ ਨਾ ਜੰਗਲੀ ਜਾਨਵਰ ਹਾਥੀ ਚੀਤੇ ਬਘਿਆੜ ਬਹਿ ਗਏ। ਮਹਾਰਾਜ ਕਹਿੰਦੇ ਦੇਖੋ ਮਰਦਾਨਿਆ ਉਹ ਕਹਿੰਦੇ ਜੀ ਕਹਿੰਦੇ ਆ ਸੰਗਤ ਬੈਠੀ ਆ ਗੁਰੂ ਨਾਨਕ ਦੇ ਚਰਨਾਂ ਦਾ ਧਿਆਨ ਕਰਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਉਹਨਾਂ ਚੋਂ ਕੁਛ ਆਪਾਂ ਵੀ ਹੋਵਾਂਗੇ ਜਿਹੜੇ ਉਹ ਤਾਰੇ। ਆਓ ਜੀ ਇਹ ਗਾਤਾ ਸਰਪਣ ਕਰੋ ਸ਼ੇਰ ਰਬਾਬ ਭਾਈ ਮਰਦਾਨਿਆ ਧੁਰ ਕੀ ਬਾਣੀ ਆਈ ਆ ਕਹਿੰਦੇ ਧੁਰ ਦਰਗਾਹ ਚੋ ਇਹ ਚੁੱਟਿਆ ਹੋਇਆ ਦੇ ਦਿਲ ਐਨ ਜੋੜਨ ਵਾਸਤੇ ਨਿਆਸਰਿਆਂ ਦਾ ਆਸਰਾ ਨਿਉਤਿਆਂ ਦੀ ਓਟ ਜਿਹੜੇ ਕਹਿੰਦੇ ਦੁਨੀਆਂ ਦੇ ਕੁਚਲੇ ਹੋਏ ਦੱਬੇ ਹੋਏ ਲੋਕ ਇਹ ਬਾਣੀ ਦੀ ਸ਼ਰਨ ਚ ਆ ਕੇ ਕਹਿੰਦੇ ਏਡੇ ਏਡੇ ਹੋ ਜਾਣਗੇ ਇੰਦਰ ਵੀ ਨਮਸਕਾਰ ਕਰੂਗਾ। ਆਓ ਜੀ ਇੱਕ ਸ਼ਬਦ ਸਵਾਮੀ ਦਰਬਾਰਾ ਸਿੰਘ ਜੀ ਲੋਕੋ ਵਾਲਿਆਂ ਦੀ ਗੱਲ ਤੋਂ ਬਾਣੀ ਹੈ ਐਸੇ ਆ ਰਹੀ ਜੀ ਮੈਂ ਜਿਸ ਵੇਲੇ ਤੁਹਾਡੇ ਹੁਣ ਮਿਲੇ ਤੇਰਾ ਸੋਹਣਿਆ ਬਸੰਦਾਰ ਮੰਗਾ ਨਾ ਮੈਂ ਮਾਨ ਚਾਹੁੰਦਾ ਤੇ ਨਾ ਮੈਂ ਸ਼ਾਨ ਚਾਹੁੰਦਾ ਨਾ ਮੈਂ ਸਵਰਗ ਤੇ ਮੁਕਤ ਦਰਬਾਰ ਮੰਗਾ ਤੁਹਾਡੇ ਹੁਕਮ ਦਾ ਰਹੇ ਸਤਿਕਾਰ ਮੈਨੂੰ
ਛੇਰ ਪਾਲੂ ਹਾਥੀ ਤੇ ਜੀਤੇ ਪਰ ਪਰ ਜਾਵੇ ਮੀਨੇ ਪੀਤੇ ਮੇਰੇ ਸਤਿਗੁਰ ਕਈ ਯੁਗ ਬੀਤੇ ਬਾਣੀ ਬੋਲ ਆਈਏ ਛੇਰ ਰਵਾਬ ਬੜੀ ਮਰਦਾਨਿਆ ਤੁਰ ਕੀ ਬਾਣੀ ਆਈਏ ਛੇਰ ਰਵਾਬ ਬੜੀ ਮਰਦਾਨਿਆ ਤੁਰ ਕੀ ਬਾਣੀ ਸਭ ਭਰਨਾ ਭੰਡਾਰੇ ਨਾ ਜੰਗਲੀ ਜੀ ਬਰੀ ਜਨਾਲ ਤੱਕਦੇ ਦੁਨੀਆਂ ਰਜਨੇ ਹਾਰੇ ਨਾ ਜੰਗਲੀ ਜੀ ਬਰੀ ਜਨਾਲ ਤੱਕਦੇ ਦੁਨੀਆਂ ਰਜਨੇ ਹਾਰੇ ਨਾ ਹਰ ਫੁੱਲ ਬੇੜ ਲੰਬੇ ਨੇ ਪਾਰੀ ਕੀਤੀ ਕੁਦਰਤ ਮੀਨਾ ਕਾਰੀ ਹਰ ਫੁੱਲ ਬੇੜ ਲੰਬੇ ਨੇ ਪਾਰੀ ਕੀਤੀ ਕੁਦਰਤ ਮੀਨਾ ਕਾਰੀ ਪੰਛੀ ਲਾਉਣੇ ਖਿਤਾਬ ਲੋਕੋ ਨਗਰੀ ਨੂੰ ਬਖਸ਼ਿਸ਼ ਕੀਤਾ ਪੰਜ ਪਿਆਲੇ ਪੰਜ ਪੀਰ ਛੱਠਮ ਪੀਰ ਬੈਠਾ ਗੁਰ ਭਾਰੀ ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ ਚੱਲੀ ਪੀੜੀ ਸੋਟੀਆਂ ਰੂਪ ਦਿਖਾਵਣ ਵਾਰੋ ਵਾਰੀ ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰ ਉਪਕਾਰੀ ਛੇਵੇਂ ਸਤਿਗੁਰਾਂ ਦੇ ਬਚਨ ਲੋਕੋ ਨਗਰੀ ਤੇ ਬਖਸ਼ਿਸ਼ਾਂ ਹੋਈਆਂ ਸਵਾਮੀ ਭਗਤ ਸਿੰਘ ਜੀ ਮਹਾਰਾਜ ਸਵਾਮੀ ਮਿਤ ਸਿੰਘ ਜੀ ਮਹਾਰਾਜ ਸਵਾਮੀ ਦਰਬਾਰਾ ਸਿੰਘ ਜੀ ਮਹਾਰਾਜ ਸਵਾਮੀ ਜੋਰਾ ਸਿੰਘ ਜੀ ਮਹਾਰਾਜ ਜੋ ਬੇਅੰਤ ਗੁਰੂ ਧਾਮਾਂ ਦੀਆਂ ਸਕੂਲਾਂ ਕਾਲਜਾਂ ਸੜਕਾਂ ਦੀਆਂ ਗਊਸ਼ਾਲਾ ਦੀਆਂ ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਤੇ ਗੁਰਬਾਣੀ ਦਾ ਪ੍ਰਚਾਰ ਹਰ ਹਿਰਦੇ ਤੱਕ ਪਹੁੰਚਾਇਆ ਸਤਿਗੁਰੂ ਕਹਿੰਦੇ ਸੱਚ ਬੋਲ ਕੇ ਆਵਾਜ਼ ਦਿਓ ਤੇ ਅਕਾਲ ਪੁਰਖ ਨੇ ਤੁਹਾਡਾ ਹੱਕ ਤੁਹਾਨੂੰ ਆਪੇ ਦੇ ਦੇਣਾ ਝੂਠ ਬੋਲਣ ਦੀ ਲੋੜ ਨਹੀਂ ਸੋਹਣਾ ਗੁਰੂ ਨਾਨਕ ਸਾਹਿਬ ਜੀ ਸੁਲਤਾਨਪੁਰ ਦੀ ਧਰਤੀ ਤੇ ਜਿਵੇਂ ਰਹਿਮਤਾਂ ਬਰਸਾਉਂਦੇ ਨੇ ਵੀ ਗੁਰੂ ਨਾਨਕ ਦੀ ਪੱਕੜੀ ਤੱਕੜੀ ਤੇਰਾ ਤੇਰਾ ਤੋਲੇ ਜੀ ਰਹਿਮਤਾਂ ਇਉਂ ਬਰਸਾਉਂਦੇ ਸੀ ਹੋਈ ਅਬਲੀ ਅੱਲਾਹ ਨੂਰ ਉਪਾਇਆ ਅਬਲੀ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਨੇ ਇਹ
ਕਦੇ ਮੁੱਕਣਾ ਉਹ ਜੇ ਪਰੇ ਪੜੋਲੇ ਜੀ ਗੁਰੂ ਨਾਨਕ ਦੀ
आपे देखे आपे बूझे आपे है वरजारा। धन गुरु नानक पातशाह नमस्कार कर दिया सारी संगत आपको सतनाम श्री वाहेगुरु जी। गुरु रोक गुरु प्यारी गुरु संगत जी आपां धन धन साहब श्री गुरु नानक देव साहब महाराज सच्चे पातशाह निरंकार परमेश्वर इस जग दे मालक गुरु गुरु नानक महाराज दे अवतार पुरख नूं अगर भाव रखदे दरबार संप्रदाय लोको साहब वल्लों तकरीबन 65 साल तो स्वामी संत दरबारा सिंह जी महाराज ने यह मर्यादा सानू बख्शिश करी। लोगों नजर की प्रकर्म्या करते गुरु संगत दुनिया के कोने कोने के विचों इस नगर कीर्तन विच शामिल होंदी है। हुण आपां दूसरे पड़ाव ते समाप्ति वल नूं जा रहे हैं। ਇਹ ਉਹ ਸਥਾਨ ਹੈ ਪਿਆਰਿਓ ਜਿੱਥੇ ਮੀਰੀ ਪੀਰੀ ਦੇ ਮਾਲਕ ਧੰਨ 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 ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਮੁਬਾਰਕ ਚਰਨ ਪਾ ਕੇ ਲੋਕੋ ਨਗਰੀ ਨੂੰ ਨਵਾਜਿਆ। ਇੰਨੀਆਂ ਬਖਸ਼ਿਸ਼ਾਂ ਦੇ ਕੇ ਗਏ ਹੈ ਉਹਦਾ ਅੰਤ ਕੋਈ ਨਹੀਂ ਗਾ। ਪਰ ਸਾਹਿਬ ਦੀਆਂ ਜਿਹੜੀਆਂ ਲੜਿਆਈਆਂ ਨਾ ਪਿਆਰਿਓ ਬਖਸ਼ਿਸ਼ਾਂ ਨੇ ਇਹ ਭਾਗਾਂ ਦੇ ਨਾਲ ਪ੍ਰਾਪਤ ਹੁੰਦੀਆਂ। ਉਹਨਾਂ ਦਾ ਰਾਹਾ ਵੀ ਭਾਗਾਂ ਨਾਲ ਹੀ ਲਿਆ ਜਾਂਦਾ। ਗੁਰੂ ਦੀ ਕਿਰਪਾ ਤੇ ਬਗੈਰ ਮਨੁੱਖ ਕਰ ਕੁਝ ਨਹੀਂ ਸਕਦਾ। ਜੇ ਗੁਰੂ ਕਿਰਪਾ ਕਰੇ ਤਾਂ ਫਿਰ ਬਹੁਤ ਬਖਸ਼ਿਸ਼ਾਂ ਮਿਲ ਜਾਂਦੀਆਂ। ਆਓ ਪਹਿਲਾਂ ਆਪਾਂ ਸਾਰੀ ਗੁਰਸੰਗਤ ਗੁਰੂ ਮਹਾਰਾਜ ਦਾ ਬਖਸ਼ਿਆ ਹੋਇਆ ਉਹ ਖਜ਼ਾਨਾ ਜਿਹਦੇ ਨਾਲ ਸਾਡੇ ਸਾਰੇ ਜੀਵਨ ਦੇ ਸ੍ਰੇਸ਼ਟ ਕਰਮ ਹੋ ਜਾਂਦੇ ਆ, ਜਿਹੜੇ ਸ਼ਬਦਾਂ ਦੇ ਨਾਲ ਸਾਡਾ ਜੀਵਨ ਸ਼ੁੱਧ ਹੋ ਜਾਂਦਾ, ਜਿਹੜੇ ਸ਼ਬਦਾਂ ਦੇ ਨਾਲ ਸਾਥੋਂ ਵਿਸ਼ੇ ਵਿਕਾਰਾਂ ਦੀ ਮੁਕਤੀ ਹੋ ਜਾਂਦੀ ਹੈ, ਜਿਹੜੇ ਸ਼ਬਦਾਂ ਦੇ ਨਾਲ ਸਾਡੀ ਰਚਨਾ ਦੇ ਵਿੱਚ ਰਸ ਪੈਦਾ ਹੋ ਜਾਂਦਾ, ਜਿਹੜੇ ਸ਼ਬਦਾਂ ਦੇ ਨਾਲ ਸਾਡੀ ਜੀਵਨ ਦੀ ਸ਼ਕਤੀ ਬਣ ਜਾਂਦੀ ਹੈ, ਜਿਹੜੇ ਸ਼ਬਦਾਂ ਦੇ ਨਾਲ ਅਸੀਂ ਆਪਣੇ ਜੀਵਨ ਵਾਲੀ ਬਾਜੀ ਨੂੰ ਜਿੱਤ ਲੈਂਦੇ ਹਾਂ। ਬੜੇ ਪ੍ਰੇਮ ਨਾਲ ਸਾਰੀ ਗੁਰਸੰਗਤ ਆਓ ਇੱਕ ਮਨ ਚਿੱਤ ਹੋ ਕੇ ਗੁਰੂ ਫਤਿਹ ਦੀ ਸਾਂਝ ਪਾਈਏ। ਇੱਧਰ ਗੁਰੂ ਦਰਬਾਰ ਨੂੰ ਨਮਸਕਾਰ, ਇੱਧਰ ਦਸਾਂ ਗੁਰੂਆਂ ਦੀ ਆਤਮਕ ਜੋਤ ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਮਸਕਾਰ। ਸਾਹਮਣੇ ਗੁਰੂ ਰੂਪ ਗੁਰੂ ਪਿਆਰੀ ਗੁਰੂ ਸੰਗਤ ਨੂੰ ਹੱਥ ਜੋੜ ਕੇ ਸਿਰ ਝੁਕਾ ਕੇ ਗੁਰੂ ਫਤਿਹ ਪ੍ਰਵਾਨ ਕਰਿਓ, ਉਚਾਰਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ ਛੇਵੇਂ ਪਾਤਸ਼ਾਹ ਲੋਕੋ ਨਗਰੀ ਦੇ ਵਿੱਚ ਆਏ ਕਾਰਨ ਬਣ ਜਾਂਦਾ। ਕਈ ਵਾਰ ਜੇ ਕੋਈ ਬੰਦਾ ਕਿਸੇ ਕਰਮ ਦੇ ਵਿੱਚ ਰੁਕਾਵਟ ਪਾ ਦੇ ਨਾ ਉਹਦੀ ਪਾਈ ਹੋਈ ਰੁਕਾਵਟ ਜ਼ਿਆਦਾ ਸਫਲ ਹੋ ਜਾਂਦੀ ਹੈ। ਕੋਈ ਬੰਦਾ ਕਿਸੇ ਕਾਰਜ ਦੇ ਵਿੱਚ ਰੁਕਾਵਟ ਪਾ ਲੈਂਦਾ ਪਰ ਉਹ ਸਫਲ ਜ਼ਿਆਦਾ ਹੋ ਜਾਂਦੀ ਹੈ। ਮਤੋ ਕਿ ਨਗਰ ਦੀ ਗੁਰਸੰਗਤ ਨੂੰ ਛੇਵੇਂ ਪਾਤਸ਼ਾਹ ਮਹਾਰਾਜ ਨੇ ਪੁੱਛ ਲਿਆ ਕਹਿੰਦੇ ਭਾਈ ਆ ਤਾਂ ਲੋਕੋ ਕਿੱਥੇ ਕਰ ਸਤਿਗੁਰਾਂ ਨੂੰ ਸਿੰਘ ਕਹਿਣ ਲੱਗੇ ਮਹਾਰਾਜ ਲੋਕੋ ਨੇੜੇ ਆ ਪਰ ਤੁਸੀਂ ਉਹ ਕਹਿੰਦੇ ਵੀ ਅਸੀਂ ਜਾਣਾ। ਉਹ ਕਹਿੰਦੇ ਮਹਾਰਾਜ ਫਿਰ ਲੋਕੋ ਤਾਂ ਜਮਾ ਹੀ ਨਾ ਜਾਇਓ। ਮਹਾਰਾਜ ਕਹਿੰਦੇ ਵੀ ਕਾਰਨ ਉਹ ਕਹਿੰਦੇ ਵੀ ਇਹ ਪਿੰਡ ਲੋਕੋ ਪੀਰਾਂ ਦਾ ਪੁਜਾਰੀ ਹੈ, ਮੁਸਲਮਾਨ ਫਕੀਰਾਂ ਨੂੰ ਸਨਮਾਨਦੇ ਆ। ਗੁਰੂ ਮਹਾਰਾਜ ਕਹਿੰਦੇ ਵੀ ਜੇ ਪੀਰਾਂ ਦਾ ਪੁਜਾਰੀ ਆ ਫਿਰ ਉਹਨਾਂ ਨੂੰ ਸਮਝ ਵੀ ਪੂਰੀ ਹੋਊਗੀ ਕਿਉਂਕਿ ਪੀਰਾਂ ਦੀ ਸੰਗਤ ਕਰਕੇ ਬੜੀਆਂ ਮੁਰਾਦਾਂ ਪ੍ਰਾਪਤ ਕਰ ਲੈਂਦਾ। ਉਹਨਾਂ ਨੇ ਫਿਰ ਇੱਕ ਵਾਰੀ ਬੇਨਤੀ ਕਰੀ ਚਲੋ ਗੁਰੂ ਮਹਾਰਾਜ ਕਹਿੰਦੇ ਇਉਂ ਕਰੋ ਪਿਆਰਿਓ ਆਪਾਂ ਅਸਰ ਦੀਆਂ ਦੁਕਾਨਾਂ ਰੱਖ ਦਿੰਦੇ ਹਾਂ ਅਸਰ ਤੇ ਤੇ ਚਲੋ ਸੰਗਤੇ ਜਿੱਧਰ ਨੂੰ ਗੁਰੂ ਮਹਾਰਾਜ ਨੇ ਕਿਰਪਾ ਕਰੀ ਉੱਧਰ ਹੀ ਚੱਲਦੇ ਹੈ। ਅਸਰ ਨੂੰ ਅੰਦਰੋਂ ਹੁਕਮ ਹੋ ਗਿਆ ਵੀ ਚੱਲ ਲੋਕੋ ਨਗਰੀ ਨੂੰ, ਅਸਰ ਲੋਕੋ ਨਗਰੀ ਵੱਲ ਚੱਲ ਪਿਆ ਤੇ ਨਾਲ ਗੁਰ ਸੰਗਤਾਂ ਚੱਲਦੀਆਂ। ਇੱਧਰੋਂ ਲੋਕੋ ਦੇ ਜਿਹੜੇ ਫਕੀਰ ਸੀ ਨੇ ਉਹਨਾਂ ਲੋਕੋ ਵਾਲਿਆਂ ਨੂੰ ਕਹਿੰਦੇ ਹੋ ਭਾਈ ਗੁਰੂ ਪਿਆਰਿਓ ਬਹੁਤ ਸਮਾਂ ਹੋ ਗਿਆ ਤੁਹਾਨੂੰ ਸਾਡੀ ਪੂਜਾ ਕਰਦਿਆਂ, ਅੱਜ ਤੁਹਾਡੇ ਭਾਗ ਖੁੱਲਣਗੇ ਜੇ ਅੱਜ ਢੋਲੀਆਂ ਭਰਨੀਆਂ ਤੇ ਸਮਰਪਿਤ ਹੋ ਜਾਓ
उन्होंने सारी फिर उन्होंने ब्यौत बंदी दिखती भी तुम की करना ते कौन आ रहा पातशाह दे आगमन का पहला स्नेहा देता भी छेवे नानक मीरी पीरी दे मारक साडे पीरां दे पीर आ रहे हैं ते जाओ उन्होंने मुबारक चरणा नूं परसों घर जाणगे ढोलियां लोगों नगर के गुरु प्यारे सिंह सेवादार बजुर्ग बेचारे जाके गुरु महाराज के रास्ते दे लगी खड़ गए ते जदों छेवे पातशाह गुरु महाराज लोगों नगरी दे विच प्रवेश करिया नाल संगतां सी बड़ा सम्मान प्यार नाल श्रद्धा नाल करिया महाराज कहिंदे क्यों बई तुसी तां कहिंदे सी इह पीरां दे पुजारी है तां पीरां दी पुरी है बिना बरदान गुरु महाराज ने नगर दे विच प्रवेश करन सारी बख्शिशां दे दित्तियां पंज पीरी लोगों का वरदान दिता बहुत दाता दिखा है प्यारे स्वामी दरबारा सिंह जी महाराज ने उन्होंने दिखा हुई दाता के छिके दिते है दुनिया के कोने कोने के स्वामी जी महाराज ने अलोक लोगों नगरी जी छेवे पातशाह महाराज ने प्रगट करी एदा पूरा स्नेहा दिता वा अज गुरु नानक पातशाह महाराज का अवतार पुरब है पर आप दूसरे पड़ाओ ते छेवे गुरु महाराज के दरबार के हाजिर है मैं दो शब्द कहने हैं एक कॉमन शब्द ने भाव गुरु को समर्पित है गुरु के पहले स्वरूप हो छेवे च हो चाहे दसवें च हो चाहे दसा गुरुआ की आत्मक जोत शब्द गुरु हो गए गुरु भाव ज्ञान देन वाला दाता वा अगे साडे बजुर्ग जे कोई बंदा काम सिखदा तो ओनू भी गुरु कहते भी ये तो गुर लिया भी तेरा गुरु है भाई दुनिया ने विच समझ देन वाला ज्ञान देन वाला जेड़ा पुरश है ना ओनू गुरु कहते हैं पर यह पूर्ण गुरु है परमेश्वर है ना जेड़ा पूर्ण गुरु है पूरा गुरु आराध्य है पूरा जाका लाओ सतगुर पूरा पाया पूरे के गुण गाओ गुरु प्यारे भागण वाले लोग है जिन्होंने पूर्ण सतगुरों की प्राप्ति हो जाती है जेडे पूर्ण गुरु मिल जाते हैं ना उन्होंने पूर्णता ही प्राप्त हो जाती है प्राप्ति होती है गुरु महाराज ने इस जीवन प्रति गुरुआ की शक्ति ते गुरुआ तो प्राप्ति करने की भावना स्वामी जी महाराज ने एक शब्द के प्रकट करी है महाराज लिखते ने कहते पहला सब नालो गुरदेव ही सी सारिया तो पहला कहते गुरदेव ही सी भाव परमात्मा ही सीगा परमेश्वर तो बिना कुछ नहीं सीगा जे उदो ग्रंथ पढ़िए ना उदो की सी उदो धंधुकारा सीगा ना कोई सूरज ना चंद ना आकाश ना पताल कख नहीं सी सारा कुछ एक समान सी ते चार सवेरे धंधोकारा ते इको ही सी गुरदेव मालक निरंकार परमेश्वर कहते पहला सब नालो गुरदेव ही सी सारा रचिया गया जहान मगरों फिर परमात्मा ने अपनी कला वरती गुरबाणी चाहता एक माई जुगत ब्याई तीन चेले प्रवान एक संसारी एक भंडारी एक लै दीवान फिर तीन चेलिया की रचना करी उन्होंने हुक्म लाया भी थोड़ी आ ड्यूटी है वह आग्ञा का पालन करते ने पर अगे कह रचना तो रचना होंगी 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 अंती कोई नहीं वाहेगुरु ने किनिया बख्शिशा करिया फिर कहते जो आ रचना रची गई फिर एने प्राप्तियां करने वाले लोगों का वर्णन करा वा संसार तो रच लिया परमात्मा ने दुनिया बना ली बेअंत बेअंत लोगों के बच्चों प्राप्ति करने वाले जो जीवन वाले लोग है उन्होंने जीवन प्रति दसिया कहते पहले सुरत शब्द का मेल होया जो कहते गुरमुख बनते हैं पहला कहते उन्होंने सुरती गुरु नाल जुड़ जाती है जो साड़ी सुरती गुरु नाल जुड़ जाए फिर शब्द की प्राप्ति करता बंदा सारे तो वड्डी ताकत शब्द है जे आप प्रमुख शब्द की है जो गुरु नानक पातशाह पंडित अंदर अलपाते बड़े पढ़ने
ਉਹ ਪਾਂਧੇ ਨੇ ਪਹਿਲਾਂ ਉਹਨਾਂ ਨੂੰ ਜਾਪ ਸੁਣਾਇਆ ਵੀ ਓਮ ਨਮਹਿ ਭਗਵਤੈ ਵਾਸੁਦੇਵਾ। ਗੁਰੂ ਨਾਨਕ ਪਾਤਸ਼ਾਹ ਨੇ ਸੁਣ ਕੇ ਪੰਡਿਤ ਜੀ ਨੂੰ ਕਹਿੰਦੇ ਮਹਾਰਾਜ ਸਾਨੂੰ ਇਹਦਾ ਅਰਥ ਤਾਂ ਕਰਕੇ ਦੱਸੋ ਵੀ ਓਮ ਨਮਹਿ ਕੀ ਮਤਲਬ ਹੈ। ਉਹ ਪੰਡਿਤ ਹਰਦਿਆਲ ਜੀ ਕਹਿੰਦੇ ਕਹਿੰਦੇ ਕਾਕਾ ਤੂੰ ਕੀ ਲੈਣਾ ਇਹਨੇ ਗੱਲਾਂ ਤੋਂ ਲੇਖਾ ਜੋਖਾ ਸੁੱਖ ਤੇਰਾ ਬਾਪ ਪਟਵਾਰੀ ਹੈ ਲੇਖੇ ਜੋਖੇ ਦਾ ਹਿਸਾਬ ਕਿਤਾਬ ਸਿੱਖ ਲਾ। ਉਹ ਕਹਿੰਦੇ ਨਾ ਜੀ ਮੈਨੂੰ ਤਾਂ ਪਹਿਲਾਂ ਇਹ ਦੱਸੋ। ਉਹ ਕਹਿੰਦੇ ਚਲੋ ਕੋਈ ਗੱਲ ਨੀ ਪਹਿਲਾਂ ਥੋੜਾ ਜਿਹਾ ਅੱਖਰ ਗਿਆਨ ਲੈ ਲਾ। ਅੱਖਰ ਗਿਆਨ ਤੋਂ ਅੱਗੇ ਫਿਰ ਤੈਨੂੰ ਜਦੋਂ ਸਮੇਂ ਦੇ ਨਾਲ ਸਮਝਾਵਾਂਗੇ। ਗੁਰੂ ਪਿਆਰਿਓ ਫਿਰ ਉਹ ਕਹਿੰਦੇ ਨੇ ਗੁਰੂ ਨਾਨਕ ਪਾਤਸ਼ਾਹ ਨੇ ਇੱਕ ਨਰਾਨੀ ਖੇਡ ਖੇਡਤੀ ਓਮਕਾਰ ਦੇ ਮੂਹਰੇ ਏਕਾ ਲਾ ਤਾ। ਜਦੋਂ ਓਮਕਾਰ ਮੂਹਰੇ ਏਕਾ ਲਾ ਕੇ ਦੇਣਾ ਫਿਰ ਇੱਕ ਓਮਕਾਰ ਬਣ ਜਾਂਦਾ। ਮਹਾਰਾਜ ਕਹਿੰਦੇ ਚੱਲ ਫਿਰ ਆਹ ਦੋ ਅੱਖਰਾਂ ਦਾ ਸਾਨੂੰ ਮਤਲਬ ਸਮਝਾ ਦੇ। ਫਿਰ ਪੰਡਿਤ ਹਰਦਿਆਲ ਜੀ ਉਹਨਾਂ ਨੂੰ ਕਹਿੰਦੇ ਵੀ ਚਲੋ ਤੁਹਾਨੂੰ ਨਹੀਂ ਰਚਣੇ ਤੁਸੀਂ ਦੱਸੋ। ਗੁਰੂ ਨਾਨਕ ਪਾਤਸ਼ਾਹ ਨੇ ਫਿਰ ਉਹਨੂੰ ਇੱਕ ਓਮਕਾਰ ਦਾ ਅਰਥ ਦੱਸਿਆ। ਜਦੋਂ ਅਰਥ ਦੱਸਿਆ ਤਾਂ ਫਿਰ ਗੁਰੂ ਨਾਨਕ ਪਾਤਸ਼ਾਹ ਦੀ ਬਾਂਹ ਫੜ ਕੇ ਪੰਡਿਤ ਹਰਦਿਆਲ ਗੁਰੂ ਮਹਾਰਾਜ ਨੂੰ ਗੁਰੂ ਪਿਤਾ ਕਲਿਆਣ ਦਾਸ ਜਿਨ੍ਹਾਂ ਨੂੰ ਆਪਾਂ ਸਤਿਕਾਰ ਸਹਿਤ ਮਹਿਤਾ ਕਾਲੂ ਜੀ ਕਹਿ ਦਿੰਦੇ ਹਾਂ ਗੁਰੂ ਮਹਾਰਾਜ ਦੇ ਪਿਤਾ ਸ਼੍ਰੀ ਉਹਨਾਂ ਕੋਲੇ ਲੈ ਗਿਆ। ਕਹਿੰਦਾ ਪਟਵਾਰੀ ਸਾਹਿਬ ਇਹ ਜਿਹੜਾ ਤੁਹਾਡਾ ਬੱਚਾ ਨਾ ਲੜਕਾ ਵਾ ਇਹਨੂੰ ਕੋਈ ਪੜ੍ਹਾ ਨਹੀਂ ਸਕਦਾ। ਉਹ ਕਹਿੰਦਾ ਵੀ ਕਿਉਂ? ਉਹ ਕਹਿੰਦਾ ਦੁਨੀਆਂ ਨੂੰ ਪੜ੍ਹਾਉਣ ਆਇਆ ਵਾ ਇੱਥੇ ਪੜ੍ਹਾਉਣੇ ਅਸੀਂ ਇਹ ਜਿਹੜੇ ਗਿਆਨ ਨੂੰ ਅੱਜ ਤੱਕ ਅਸੀਂ ਸਮਝ ਨਹੀਂ ਸਕੇ ਇਹਨੇ ਉੱਥੋਂ ਵੀ ਗਾਹਾਂ ਰਚਨਾ ਰਚਦੀ ਹੈ। ਪਿਤਾ ਜੀ ਨੇ ਸੋਚਿਆ ਵੀ ਇਹ ਪੰਡਿਤ ਨਹੀਂ ਸਮਝਾ ਸਕਿਆ ਗੁਰੂ ਜੀ ਨੇ ਉਹਦੀ ਆਖਿਆ ਦਾ ਪਾਲਣ ਨਹੀਂ ਕਰਦਾ। ਦਰਿਆ ਵੀ ਹੈ ਨਾ ਦਰਿਆ ਵੀ ਸੋਚਾਂ ਹੁੰਦੀਆਂ ਨੇ ਤੇ ਉਹ ਕਹਿੰਦੇ ਚਲੋ ਕੋਈ ਨੀ ਕੁਤਬਦੀਨ ਕੋਲੇ ਲੈ ਕੇ ਚੱਲਦੇ ਆ ਇਹਨੂੰ ਮੁੱਲਾ ਜੀ ਕੋਲੇ। ਮੁੱਲਾ ਜੀ ਕੋਲੇ ਲੈ ਕੇ ਗਿਆ। ਇਹ ਦੋਨਾਂ ਜਿਹੜੇ ਬੜੇ ਉਸਤਾਦ ਸੀ ਵਿਦਿਆ ਦੇ ਮਾਹਰ ਦੋਨਾਂ ਦੇ ਨਾਲ ਗੁਰੂ ਪਾਤਸ਼ਾਹ ਦਾ ਮਿਲਾਪ ਹੋਇਆ ਤੇ ਦੋਨਾਂ ਬਾਰੇ ਜੇ ਬੋਲਣਾ ਹੋਵੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਵਿੱਚ ਦੋਨੋਂ ਪ੍ਰਕਾਰ ਦਾ ਜ਼ਿਕਰ ਆਉਂਦਾ ਵੀ ਉਹਨੂੰ ਰੁਕਣ ਦੀ ਉਹਨੂੰ ਮਹਾਰਾਜ ਨੇ ਕੀ ਸਮਝਾਇਆ। ਜਿਹੜਾ ਮੁਸਲਮਾਨ ਆ ਇਹਦਾ ਮਤਲਬ ਕੀ ਹੈ? ਮੁਸਲਮਾਨ ਦੀ ਕਰਨੀ ਕੀ ਹੈ? ਹਿੰਦੂ ਦਾ ਮਤਲਬ ਕੀ ਹੈ? ਇਹਦੀ ਕਰਨੀ ਕੀ ਹੈ? ਜੀਵਨ ਦਾ ਮਤਲਬ ਕੀ ਹੈ? ਜੀਵਨ ਮਿਲਿਆ ਕਿਵੇਂ ਹੈ? ਜੀਵਨ ਵਿੱਚ ਕਰਮ ਕਿਹੜੇ ਕਰਨੇ ਚਾਹੀਦੇ ਆ? ਗੁਰੂ ਪਿਆਰਿਓ ਗੁਰੂ ਬਾਣੀ ਹੈ ਜਿਹੜੀ ਇਹ ਸਾਡਾ ਮਾਰਗ ਦਰਸ਼ ਕਰਦੀ ਹੈ, ਜ਼ਿੰਦਗੀ ਜਿਉਣ ਦਾ ਰਸਤਾ ਦੱਸਦੀ ਹੈ ਸਾਨੂੰ। ਜਿੰਨਾ ਚਿਰ ਅਸੀਂ ਗੁਰੂ ਦੀ ਸ਼ਰਨ ਚ ਨਹੀਂ ਆਉਂਦੇ ਨਾ ਉਹਨਾਂ ਚਿਰ ਸਮਝ ਨਹੀਂ ਆਉਂਦੀ ਵੀ ਮੈਂ ਕੀ ਹਾਂ, ਮੈਂ ਕੌਣ ਹੈ। ਜਿੰਨਾ ਚਿਰ ਬੰਦੇ ਨੂੰ ਆਪਣੇ ਆਪ ਦਾ ਹੀ ਨਹੀਂ ਪਤਾ ਵੀ ਮੈਂ ਕੌਣ ਹੈ। ਜੇ ਹੁਣ ਇੱਥੇ ਕੋਈ ਸੱਜਣ ਹੋਵੇ ਉਹ ਬੇਚਾਰਾ ਥੋੜਾ ਜਿਹਾ ਆਪ ਦੀ ਮਰਜ਼ੀ ਦੀ ਕਰਨ ਲੱਗ ਜਾਵੇ ਤੇ ਇੱਥੇ ਸੱਜਣ ਫੜ ਲੈਂਦੇ ਤੂੰ ਕਿੱਥੋਂ ਹੈ, ਉਹ ਕਹਿੰਦਾ ਪਤਾ ਨਹੀਂ। ਤੇਰਾ ਨਾਂ ਕੀ ਹੈ? ਉਹ ਕਹਿੰਦਾ ਉਹ ਕਹਿੰਦਾ ਮੈਨੂੰ ਨਹੀਂ ਪਤਾ। ਤੇਰਾ ਪਿੰਡ ਕਿਹੜਾ? ਉਹ ਕਹਿੰਦਾ ਮੈਨੂੰ ਨਹੀਂ ਪਤਾ। ਤੇਰੇ ਮਾਂ ਬਾਪ ਦਾ ਨਾਂ ਕੀ ਹੈ? ਮੈਨੂੰ ਨਹੀਂ ਪਤਾ। ਆਪਾਂ ਕੀ ਕਹਿੰਦੇ ਹਾਂ? ਆਪਾਂ ਕਹਿੰਦੇ ਹਾਂ ਸਤਾਈ ਹੈ ਵਿਚਾਰਾ ਕਮਲਾ ਹੋ ਗਿਆ। ਇਹਦੇ ਦਿਮਾਗ ਨੂੰ ਕੋਈ ਚੋਟ ਲੱਗ ਗਈ, ਇਹ ਆਪਣਾ ਆਪ ਭੁੱਲ ਗਿਆ। ਤੇ ਜੇ ਹੁਣ ਆਪਾਂ ਗੁਰੂ ਬਾਣੀ ਅਨੁਸਾਰ ਵਿਚਾਰ ਕੇ ਫਿਰ ਆਪਣੇ ਦਿਮਾਗ ਨੂੰ ਕੋਈ ਚੋਟ ਲੱਗੀ ਆਪਾਂ ਆਪ ਭੁੱਲੇ ਹੋਏ ਹਾਂ। ਜਿੰਨਾ ਚਿਰ ਗੁਰੂ ਦੀ ਸ਼ਰਨ ਵਿੱਚ ਆ ਕੇ ਨਾ ਗੁਰੂ ਤੋਂ ਸ਼ਬਦ ਨਹੀਂ ਪ੍ਰਾਪਤ ਕਰਦੇ, ਗੁਰੂ ਦੇ ਨਾਮ ਨਾਲ ਨੂੰ ਜੁੜਦੇ ਉਹਨਾਂ ਚਿਰ ਪਿਆਰੇ ਉਹ ਸਾਨੂੰ ਆਪਣੇ ਜੀਵਨ ਦਾ ਗਿਆਨ ਨਹੀਂ ਮਿਲਣਾ। ਸਾਨੂੰ ਜੀਵਨ ਦੇ ਗਿਆਨ ਦਾ ਭਾਵ ਹੀ ਅਸੀਂ ਹੋਰ ਸਮਝਦੇ ਹਾਂ, ਅਸੀਂ ਆਪਣੇ ਜੀਵਨ ਦਾ ਮਕਸਦ ਕੁਝ ਹੋਰ ਸਮਝਦੇ ਹਾਂ। ਅਸੀਂ ਦੁਨੀਆਂ 'ਚ ਕੀ ਕਰਨ ਲਈ ਆਏ ਹਾਂ ਤੋਂ ਅਸੀਂ ਖੁੰਝ ਗਏ। ਜਿੰਨਾ ਚਿਰ ਗੁਰੂ ਦੀ ਕਿਰਪਾ ਨਹੀਂ ਹੁੰਦੀ ਤੇ ਜਦੋਂ ਗੁਰੂ ਦੀ ਕਿਰਪਾ ਕਰਦੇ ਫਿਰ ਸੁਰਤੀ ਹੈ ਜਿਹੜੀ ਗੁਰੂ ਨਾਲ ਜੁੜਦੀ ਹੈ, ਫਿਰ ਸ਼ਬਦ ਦੀ ਪ੍ਰਾਪਤੀ ਹੁੰਦੀ ਹੈ। ਸੁਰਤ ਤੇ ਸ਼ਬਦ ਦਾ ਜਿਹੜਾ ਮੇਲ ਹੈ ਨਾ, ਫਿਰ ਕਹਿੰਦੇ ਖੁੱਲਿਆ ਚਰਨ ਕਮਲ ਦਾ ਧਿਆਨ ਮਗਰੋਂ। ਗੁਰੂ ਦੇ ਚਰਨ ਸਾਡੇ ਹਿਰਦੇ ਦੇ ਵਿੱਚ ਆ, ਉਹ ਧਿਆਨ ਨਹੀਂ ਜਿੰਨਾ ਚਿਰ ਖੁੱਲ ਜਾਂਦਾ ਸਾਨੂੰ ਅੰਤਰੀਬ ਗੁਰੂ ਦੇ ਦਰਸ਼ਨ ਨਹੀਂ ਹੁੰਦੇ।
गुरु की मूर्त है जिहड़ी जिहदा गुरु जी कहते गुरु की मूर्त मन में ध्यान गुर का शब्द मंत्र मन मान गुरु के शब्द तो बिना मंत्र तो बिना कहना साडा मन मनता नहीं गा जिन्ना चिर साडा मन नहीं मनता उन्ना चिर असी मूर्ख है असी मन के मगर लगे हुए हैं जिते असी गुरु की गल मन गए गुरु का वचन मन गए तो उसे साडी गल मन मन जूगा फिर असी गुरमुख हो जाएंगे गुरु बली साडा असलियत मुख उस दिन होना है उते सानू पूर्ण ज्ञान होना है फिर ध्यान खुलूगा फिर प्राप्तियां होंदियां केड़ियां कहिंदा पहला होए विवेक विवेक का भाव है भी अंदरले शुद्धि होंदी है जिहड़ी अंदरली शुद्धि है ना विवेक का भाव ईरखा तो द्वेष तो लोभ तो अहंकार तो इन्हां चीजां तो दोषां तो मुक्ति होंदी है फिर अंदरली सुधाई है जिहड़ी अंदरला श्रेष्ठ पुण है पक्ता मिलती है जब यह मिलते फिर कहते विराग पैदा होता है बंदे ज्ञान हो जाता है ज्ञान के नाल विराग है भगती है जिहड़ी है विराग तो बिना ना त्यारे वो सुनी है भगती का कोई मतलब नहीं जे विराग नहीं गा पर विराग दे भी पक्ष है एक केवल विराग है केवल विराग है भी बंदे कोई माड़ी मोटी तकलीफ कोई दुख की घड़ी आ गई तो अखा चो पानी चल पा एक मंद विराग माड़िया सोचा वाले बंदे पछताते हैं रोते हैं उन्होंने जीवन की समझ नहीं होंगी संसारक चीजा करके रुदन करते हैं मेनु आह घाटा हो गया मेरा आह पिछड़ गया मेरा आह नुकसान हो गया यह जलों बंदा संसारक वस्तुओं का छुड़ के रोंदा नूं मंद विराग कहिंदे आ उह तों अगे तीबर विराग है तीबर विराग है जदों गुरु की संगत दे विच वेखीए गुरु बाणी दे इतिहास सुणीए गुरु प्यारिआं दीआं गाथा कहानियां सुणदे आ फिर साडे अंदरों विराग पैदा होंदा नाल तां मन के हंझू निकलदे आ ते नाले अखां दे हंझू निकलदे नूं कहिंदे तीबर विराग ਇਕੇ ਤੋਂ ਵੀ ਅੱਗੇ ਆ ਉਹ ਜਦੋਂ ਸਿਮਰਨ ਕਰਦੇ ਆ ਨਾ ਵਾਹਿਗੁਰੂ ਦਾ ਨਾਮ ਜਪਦੇ ਆ ਬੰਦਗੀ ਕਰਦੇ ਉਹਨੂੰ ਕਹਿੰਦੇ ਤਰ ਤੀਬਰ ਵਿਰਾਗ ਇਹ ਸਾਰਿਆਂ ਤੋਂ ਉੱਤਮ ਵਿਰਾਗ ਆ ਉੱਚਾ ਵਿਰਾਗ ਆ ਜਿਹਨੂੰ ਕਹਿੰਦੇ ਤਰ ਤੀਬਰ ਵਿਰਾਗ ਇੱਥੇ ਪੈਦਾ ਹੁੰਦਾ ਇਹ ਪਿਆਰੇ ਉਹ ਕਹਦੇ ਨਾ ਕਹਿੰਦੇ ਖੁੱਲਿਆ ਚਰਨ ਕਮਲ ਦਾ ਧਿਆਨ ਮਗਰੋਂ ਪਹਿਲਾਂ ਹੋਏ ਵਿਵੇਕ ਵਿਰਾਗ ਪੈਦਾ ਫਿਰ ਹੋਇਆ ਬਰਮ ਗਿਆਨ ਮਗਰੋਂ ਜਦੋਂ ਆ ਅਵਸਥਾ ਦੇ ਵਿੱਚ ਮਨੁੱਖ ਚਲਿਆ ਜਾਂਦਾ ਨਾ ਫਿਰ ਉਹਨੂੰ ਬ੍ਰਹਮ ਗਿਆਨ ਹੁੰਦਾ ਬ੍ਰਹਮ ਗਿਆਨ ਦਾ ਮਤਲਬ ਹੈ ਗੁਰੂ ਦੀ ਪੂਰੀ ਦੀ ਪੂਰੀ ਜਾਣਕਾਰੀ ਪਰਮਾਤਮਾ ਪਰਮੇਸ਼ਵਰ ਦੇ ਨਾਲ ਪੂਰੀ ਸਾਂਝ ਜਦੋਂ ਪੂਰਨ ਸਾਂਝ ਪੈਂਦੀ ਹੈ ਨਾ ਫਿਰ ਸਾਨੂੰ ਪਤਾ ਲੱਗ ਜਾਂਦਾ ਬ੍ਰਹਮ ਦਾ ਭਾਵ ਹੀ ਆਪਣੀ ਪਹਿਚਾਣ ਹੈ ਪਹਿਲਾਂ ਭਗਵਾਨ ਨੇ ਸਾਨੂੰ ਤਾਕਤ ਦਿੱਤੀ ਆ ਜਿਹੜਾ ਸਾਡਾ ਜੀਵਨ ਵਾਲਾ ਹਸਬੀਰ ਹੈ ਨਾ ਘਰ ਹੈ ਇਸ ਘਰ ਦੇ ਵਿੱਚ ਸਾਡੇ ਇੱਕ ਤਾਂ ਜੋ ਪ੍ਰਾਪਤੀ ਕਰਨੀ ਆ ਉਹ ਸ਼ਕਤੀ ਵਿੱਚ ਹੈ ਪਰਮਾਤਮਾ ਇੱਕ ਜਿਹੜੀ ਸਾਡੀ ਆ ਗੱਡੀ ਨੂੰ ਚਲਾਉਣ ਵਾਲੀ ਆ ਉਹ ਆਤਮਾ ਆਤਮਾ ਤੇ ਪਰਮਾਤਮਾ ਇਸ ਸਰੀਰ ਰੂਪੀ ਘਰ ਦੇ ਵਿੱਚ ਇਕੱਠੇ ਰਹਿੰਦੇ ਆ ਤੇ ਉਹਦੇ ਵਿੱਚ ਕਹਿੰਦੇ ਐ ਬਰੀਕ ਪਰਦਾ ਵਜਵਿਆ ਕਾਗਜ਼ ਦੀ ਗੰਧ ਹੋਵੇ ਉਹ ਜਿਹੜਾ ਪਰਦਾ ਵਾ ਮਜ਼ਬੂਤ ਜ਼ਿਆਦੇ ਆ ਪਰ ਹੈ ਕੱਚਾ ਵੀ ਬਹੁਤ ਹੈ ਮਜ਼ਬੂਤ ਵੀ ਬਹੁਤ ਹੈ ਕੱਚਾ ਇਹ ਆ ਵੀ ਵਿਰਾਗ ਦੇ ਹੰਝੂਆਂ ਨਾਲ ਕੰਧ ਟਕਰ ਜਾਂਦੀ ਆ ਉਹ ਜਦੋਂ ਵਿਰਾਗ ਹੁੰਦਾ ਨਾ ਪੂਰਨ ਧਰਤੀ ਪਰ ਵਿਰਾਗ ਜਿਹਨੂੰ ਕਹਿੰਦੇ ਆ ਉਹ ਵਿਰਾਗ ਪੈਦਾ ਹੁੰਦਾ ਫਿਰ ਉਹ ਕੰਧ ਕਿਰ ਜਾਂਦੀ ਆ ਕਿਰਨ ਦਾ ਭਾਵ ਆ ਢਹਿ ਜਾਂਦੀ ਆ ਜਦੋਂ ਕੰਧ ਢਹਿੰਦੀ ਆ ਫਿਰ ਆਤਮਾ ਤੇ ਪਰਮਾਤਮਾ ਦਾ ਮੇਲ ਹੋ ਜਾਂਦਾ ਬਸ ਆਹ ਹੀ ਅਸੀਂ ਪ੍ਰਾਪਤੀ ਕਰਨ ਲਈ ਸਾਨੂੰ ਜੀਵਨ ਮਿਲਿਆ ਗੁਰੂ ਬਾਣੀ ਕਹਿੰਦੀ ਨਾ ਭਈ ਪ੍ਰਾਪਤ ਮਨੁੱਖ ਦਹਰੀਆ ਗੋਬਿੰਦ ਮਿਲਣ ਕੀ ਹੈ ਤੇਰੀ ਵਰੀਆ ਅਵਰ ਕਾਜ ਤੇਰਾ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਨਾਮ ਨਾਮ ਦੀ ਗੱਲ ਹੈ ਨਾਮ ਰਹੋ ਸਾਧੂ ਰਹੋ ਗੁਰ ਗੋਬਿੰਦ ਕਹੋ ਨਾਨਕ ਇਹ ਜਗਤ ਮੇ ਜਿਵ ਜਪੋ ਗੁਰਮੰਤ
गुरु के मंत्र की गल है। इतने पातशाह कहते कहते प्यारो पहला होए विवेक बनाग पैदा फिर होया परम ज्ञान बदलो पहला मिले गुरु देव दरबार सिंह। देखो गुरु देव के नाल मिलाप है जिन्ना चर गुरु नहीं ना मिलता गा उन्ना चर भगवान नहीं मिलता गा। परमेश्वर है ना जेड़ा ओदा आनंद च बैठा है जिन्हों आप कहने भी निराकार निरंकार मिलने वास्ते गुरु की लोड़ है। तो गुरु नानक निरंकार परमेश्वर सानू इस दुनिया में तारन लई आए वो तारन लई आए असि जिन्ने काम करते हैं डुबण वाले करते हैं क्योंकि हर काम के दिक्कत हर काम में ईरखा हर काम में द्वेष साडे विच दोष ने। ये जिहड़े दोष है इन्हां तों मुक्ति मिले किवें मिली? गुरु प्यारिओ जिंदगी दे विच मनुख कर्म करदा वा जीवन दे विच मनुख प्राप्तियां करदा कादियां करदा दरियावी धन लैण लई काम करदा फिर मैं संसार विच सुखी रहां ਉਹ ਧਨ ਦੀ ਪ੍ਰਾਪਤੀ ਕਰਨ ਵਾਸਤੇ ਜੀਵ ਪਿੰਡ ਦੇ ਵਿੱਚ ਮਿਹਨਤ ਕਰਦਾ ਪਤਾ ਯਾਰ ਇੱਥੇ ਬੰਦੇ ਨਹੀਂ ਕੁਛ ਪੈਂਦਾ ਕਿਸੇ ਵਿੱਚ ਸ਼ਹਿਰ ਬਾਜ਼ਾਰ ਚ ਲਗੇ ਉੱਥੇ ਮੇਰੀ ਕੀਮਤ ਪਊਗੀ ਉੱਥੇ ਮੈਨੂੰ ਮਿਲੂਗਾ ਮੇਰਾ ਹੱਕ ਫਿਰ ਉੱਥੇ ਜਾ ਕੇ ਵੀ ਪੂਰੀ ਨਹੀਂ ਪੈਂਦੀ। ਫਿਰ ਕਹਿੰਦਾ ਸਾਡੀ ਯਾਰ ਆਪਣੇ ਦੇਸ਼ ਚ ਨਹੀਂ ਕੁਛ ਹੈਗਾ ਵਿਦੇਸ਼ ਚੱਲਦੇ ਆ ਪਰ ਅਰਬ ਕੰਟਰੀਆਂ ਵਾਲੇ ਪਾਸੇ ਨੂੰ ਗੇੜਾ ਮਾਰਦਾ ਛੇਤੀ ਸੌਖਾ ਬਚ ਜਾਂਦਾ। ਪਰ ਉੱਥੇ ਜਾ ਕੇ ਪਤਾ ਲੱਗਦਾ ਕਹਿੰਦਾ ਯਾਰ ਇੱਥੇ ਤਾਂ ਪਿੰਡ ਜਿੰਨੇ ਵੀ ਹੈਗੇ ਘੱਟੋ ਘੱਟ ਘਰ ਆਪਦਾ ਸੀ ਖਾਣ ਪਾਣ ਆਪਦਾ ਸੀਗਾ ਪਰਿਵਾਰ ਚ ਰਹਿੰਦੇ ਸੀ ਜਿੰਨੇ ਕੁ ਬਣਦੇ ਆ ਉਹਨੇ ਮੇਰਾ ਪਿੰਡ ਹੀ ਬਣ ਜਾਂਦੇ ਸੀ। ਨਹੀਂ ਯਾਰ ਅੱਜ ਕੰਟਰੀਆਂ ਚ ਕੁਛ ਨੀ ਗਾ ਜੂਰ ਭੱਜੇ ਸਾਰੇ ਵਿੱਚ ਚੱਲ ਗਏ ਇਟਲੀ ਇੰਗਲੈਂਡ ਆਪਣਾ ਫਰਾਂਸ ਵਗੈਰਾ ਇਹ 29 ਦੇਸ਼ ਨੇ ਉੱਥੇ ਚੱਲੀਏ। ਉਹ ਕਹਿੰਦਾ ਯਾਰ ਹੁਣ ਇੱਥੇ ਵੀ ਇੰਨਾ ਕੰਮ ਨਹੀਂ ਹੁਣ ਤਾਂ ਕਨੇਡਾ ਤੋਂ ਬਣਾ ਨਹੀਂ ਸਕਦਾ ਗਾ ਚਲੋ ਕਨੇਡਾ ਚਲੀਏ। ਹੁਣ ਸਾਰੀ ਦੁਨੀਆਂ ਦਾ ਮੂੰਹ ਕਨੇਡਾ ਅਮਰੀਕਾ ਆਸਟ੍ਰੇਲੀਆ ਇਤਆਦ ਇਹਨਾਂ ਦੇਸ਼ਾਂ ਨੂੰ ਹੋ ਗਿਆ ਪਰ ਪਿਆਰਿਓ ਗੱਲ ਉੱਥੇ ਵੀ ਬਣੀ ਨਹੀਂ ਗਈ। ਜਦੋਂ ਜਾਂਦੇ ਆ ਨਾ ਉੱਥੇ ਜਿਹੜੇ ਪੁਰਾਣੇ ਬਜ਼ੁਰਗ ਆ ਉਹ ਗੱਲਾਂ ਕਰਨ ਲੱਗ ਜਾਂਦੇ ਆ ਕਈ ਵਾਰੀ ਤਾਂ ਰੋਣ ਵੀ ਲੱਗ ਜਾਂਦੇ ਆ। ਇੱਕ ਸੱਜਣ ਪੁਰਸ਼ ਮੈਨੂੰ ਫਰਿੱਜ ਨੂੰ ਮਿਲਿਆ ਤੇ ਬੜਾ ਉਹਦਾ ਕਾਰੋਬਾਰ ਵੱਡਾ ਉੱਥੇ ਬਹੁਤ ਟਰਾਂਸਪੋਰਟ ਵੱਡੀ ਆ ਉਹਦੀ ਟਰੱਕ ਟਰੁੱਕ ਕਾਫੀ ਨੇ ਕਾਫੀ ਵੱਡੇ ਕਾਰੋਬਾਰ ਨੇ ਤੇ ਉਹ ਕਹਿੰਦਾ ਜੀ ਕਹਿੰਦਾ ਵੀ ਕੁਛ ਨੀ ਪੱਲੇ। ਮੈਂ ਕਿਹਾ ਕਿਉਂ ਯਾਰ ਤੇਰਾ ਤਾਂ ਬੜਾ ਵਧੀਆ ਕਾਰੋਬਾਰ ਆ। ਉਹ ਕਹਿੰਦਾ ਨਹੀਂ ਜੀ ਆ ਟਰੱਕ ਟਰੋਕੀ ਆ ਤੇ ਕਹੇ ਨੂੰ ਉੱਥੇ ਜਾਣੇ ਨੀ ਗੇ ਆ ਘਰ ਘੁਰ ਆਏ ਵੀ ਨੀ ਜਾਣੇ ਗੇ ਆ ਫਾਰਮ ਫੋਰਮ ਵੀ ਇੱਥੇ ਹੀ ਰਹਿ ਜਾਣੇ ਆ। ਕਹਿੰਦਾ ਜਿਹੜਾ ਉੱਥੇ ਜਾਣ ਵਾਲਾ ਸਮਾਨ ਸੀਗਾ ਗੁਆਚ ਗਿਆ। ਮੈਂ ਕਿਹਾ ਕੀ ਗੁਆਚ ਗਿਆ ਬਜ਼ੁਰਗਾ ਤੇਰਾ? ਕਹਿੰਦਾ ਹੁਣ ਸੰਤ ਜੀ ਕੁਛ ਨੀ ਮੇਰੇ ਪੱਲੇ। ਮੈਂ ਕਿਹਾ ਕਿਉਂ? ਕਹਿੰਦਾ ਮੇਰੇ ਬੱਚੇ ਗੁਆਚ ਗਏ ਮੇਰੇ ਧੀ ਪੁੱਤ ਮੈਥੋਂ ਗੁੰਮ ਹੋ ਗਿਆ ਮੈਂ ਇੱਥੇ ਪ੍ਰਾਪਤੀ ਕਰਨ ਆਇਆ ਆਪਣਾ ਪਰਿਵਾਰ ਗੁਆ ਬੈਠਾ। ਜੇ ਉਹਨਾਂ ਨੂੰ ਕਹਾਂ ਵੀ ਪਿੰਡ ਚੱਲ ਗਏ ਉਹ ਕਹਿੰਦੇ ਸਾਡਾ ਪਿੰਡ ਕੁਛ ਨੀ ਹੈਗਾ ਬਹੁਤ ਲੋਕ ਨੇ ਤੁਹਾਡੇ ਰਿਸ਼ਤੇਦਾਰ ਵੀ ਕਈ ਸੱਜਣ ਪੁਰਸ਼ ਚਿਰ ਤੇ ਗਏ ਆ ਗੱਲ ਕਰਕੇ ਦੇਖਿਓ। ਗੁਰੂ ਪਿਆਰਿਓ ਆਪਾਂ ਵਿਦੇਸ਼ਾਂ ਦੇ ਵਿੱਚ ਕਮਾਉਣ ਵਾਸਤੇ ਗਏ ਆ ਪਰ ਉੱਥੋਂ ਆਉਣਾ ਦਾ ਕੁਛ ਬਣਾ ਕੇ ਤੇ ਜੇ ਉੱਥੇ ਸਾਰਾ ਕੁਛ ਗਵਾ ਲਿਆ ਤੇ ਪਿੰਡ ਆਉਣ ਜੋਗੇ ਨਾ ਰਹੇ ਫਿਰ ਸਾਡੇ ਪੱਲੇ ਕੀ ਪਊਗਾ? ਇਸੇ ਤਰ੍ਹਾਂ ਅਸੀਂ ਉਸ ਪਰਮ ਪਿਤਾ ਦੇ ਦੇਸ਼ ਦੇ ਵਿੱਚੋਂ ਆਹ ਦੇਸ਼ ਚ ਆਏ ਆ ਕਮਾਉਣ ਵਾਸਤੇ। ਇਹ ਤੋਂ ਕੀ ਕਮਾ ਕੇ ਲੈ ਕੇ ਜਾਣਾ? ਇਹ ਗੁਰੂ ਮਹਾਰਾਜ ਦੀ ਬਾਣੀ ਸਾਨੂੰ ਜੀਵਨ ਦਾ ਗਿਆਨ ਦਿੰਦੀ ਆ ਵੀ ਜੀਵ ਇੱਥੋਂ ਚਾਰ ਪਦਾਰਥਾਂ ਦੀ ਪ੍ਰਾਪਤੀ ਕਰ। ਚਾਰ ਪਦਾਰਥ ਕੀ ਹੈ? ਕਦੇ ਚਾਰ ਪਦਾਰਥ ਹੈ ਜਦ ਨਹੀਂ ਭਾਗਹੀਣ ਨਰ ਪਾਵਤ ਨਹੀਂ। ਚਾਰ ਪਦਾਰਥ ਦੁਨੀਆਂ ਦੇ ਵਿੱਚ ਹੈ ਪਰ ਭਾਗਾਂ ਤੋਂ ਹੀਣੇ ਪੁਰਸ਼ ਪਾ ਨਹੀਂ ਸਕਦੇ ਗੇ। ਕੀ ਹੈ? ਇੱਕ ਤਾਂ ਸੁਨੰਤਰ ਮੱਤ ਹੈ ਜਿਹੜੀ ਪਿਛਲੇ ਯੁੱਗਾਂ ਤੋਂ ਲਿਖੇ ਹੋਏ ਗ੍ਰੰਥ ਵੇਦ ਸ਼ਾਸਤਰ ਪੁਰਾਣ ਉਹ ਦੱਸਦੇ ਨੇ। ਉਹ ਕਹਿੰਦੇ ਚਾਰ ਪਦਾਰਥ ਨੇ ਧਰਮ ਅਰਥ ਕਾਮ ਮੋਖ। ਸਾਰਿਆਂ ਤੋਂ ਵੱਡਾ
धर्म है। हम अपना धर्मी धर्म होने वास्ते सू धर्मी होने वास्ते की चाहिए तौर धर्म दया का भूत। जे धर्मी होना साढ़े अंदर दया चाहिए है, दया तो बिना धर्मी नहीं हो सकते। कहते पहला पदार्थ धर्म है, फिर कहते धर्मी हो गया तो तेन पता ही नहीं तेरे धर्म का मूल की है, अपना मूल धर्म का की है। धर्म के अर्थ को समझना दूजा पदार्थ है। जे हम अपना धर्म अपना सिख है, साडा सिख पंथ का सिद्धांत की है, गुरु ग्रंथ साहब की आवाज की बाणी है ना जी, ये सू जीवन दुगतियां दिखा ने, जीवन जान के तरीके दिते है, नाल अवस्था दिखा। सिख किवें बनीदा, सेवक किवें बनीदा, भगत किवें बनीदा, दाता किवें बनीदा, गुरमुख किवें बनीदा, साध किवें होईदा, महात्मा किनू कहते हैं, संत की अवस्था नू तू किवें प्राप्त करेगा, गुणी किवें बनेगा, ज्ञानी किवें बनेगा, तो ग्रंथी भी बनना पैना ना। फिर जितो बार गुरु महाराज की हाजरी में गुरु का वजीर बन, फिर तेन नाल जी बाणी पढ़, फिर बाणी नू विचार, क्योंकि साड़ी मूल की है, सिखी का मूल की है। कहते सिखी सिख्या गुर विचार, चार साड़ियां ये प्राप्तियां ने। सिखी का मूल है सिखी सिख्या गुर विचार, जेड़ा गुरु की बाणी है उन्होंने विचारना, विचार वाली गल पढ़ती है। पढ़ने नहीं कहा महाराज ने, पढ़ाई करने नहीं कहा गा, मैंने जेडे विचारो विद्या भी पढ़ो सकूल भी जाओ तो उन्होंने विचारो, अखर ज्ञान विचार लो। जो अखर ज्ञान विचारांगे फिर विद्या के चौदह खजाने, चौदह निधान विद्या वा, विद्या के चौदह के चौदह खजाने प्राप्त करने लिए विद्या विचारनी पड़ेगी। तो जेड़े लोगों ने विद्या विचारी है फिर उन्हों की अवस्था वा, कहते विद्या विचारी तारी। जेड़े लोगों ने विद्या पढ़ी है वह दुनिया का कोना कोना बहुते फिरते हैं कुछ मिलते, जिन्होंने विद्या विचारी है प्यारे लोगों का भला करने वाले हो जाएंगे। भाव उन्होंने वाहगुरु इन्नी ताकत दिता दूजिया का जीवन गुजारा करने वास्ते मार्गदर्शक बन जाते हैं। ऐसे भी जो विचारांगे फिर सानू जीवन का ज्ञान होगा। असी विचारे तो बिना जो कर्म करते हैं ना तो पानी दे विच वधाणी प्यारो पै जाती है, ना समझ आउंदी आप जी ना दूजे की। इसलिए जीवन दे विच पहला अपने आप नू समझना पैंदा, फिर दूजे की समझ आउंदी है। इत्थे दा इक शेर कह के फिर समाप्त टाइम बहुत हो गया, क्योंकि जिहड़ा गिनती मिनती वाला समा हों पर ज्यादा वा, ये सैंपी है ना, इन्हों की ड्यूटी होंगी है। तो कई बार ये बुलारिया कह देंगे भी समा कदे नहीं उस समय दिता जेड़ा समय की कदर पछाणता नहीं। हम समा नहीं मिलता वह जिन समय की कीमत ना हो। असलीयत गल वड्डी है, आ जो जिंदगी वाला समा मिलया ना, इस समय की गल करी है बी, आ समा द्वारे समा मिलना नहीं, जिन्हें भी कदर ना पछाने। आ जरा जीवन है ना ते है, हम असि तो कहने इतने खाओ पियो मौज लगाओ बस, कहना की है कुछ नहीं है, गल्ला बातें है। पर गुरु प्यारे गुरु सानू लोक ते परलोक का मार्ग दसदा। जे गुरु की बाणी पढ़ांगे ना फिर सानू पता लगेगा भी स्वर्ग की है, इंद्रपुरी की है, गुरपुरी की है, पुरिया ने बड़िया बड़िया सच खंड की है, निरंकार कितने वसदा वा, उस राह किए बनना सर कि करनी है। ताही कह देते हैं ना भी सच्चे मार्ग चलते हैं औसत कराओ, जेड़ा सच का मार्ग है ना वो चलना बहुत औखा वा। सच के राह से तुरन लई गुरु प्यारो जीवन समर्पित करना। पर इतने फिर एक गल गुरु है ना ज्ञान भी अलझा लेंगे, विद्वान कहते गुणी लोग कहते हैं ज्ञान एक उलझ बुझारता है, जो ज्ञान एक उलझ बुझारता है, ज्ञान एक गोरख धंधा जिसे पेच खोल दिया खोल दिया काफर हो जाए बंदा। बंदा कहते कई बार पेच खोलता खोलता आपकी पेच खोल लेंगे है जमीनी।
दिमाग वाला सुकून ढला हो जाता है तो फिर ओनू चोट बच जाती है अपना आप घुट जाता है फिर नहीं पता लगता मैं कौन है कितों आया तो किधर नू जाना है पर गुरु जी सानू मार्गदर्शन करते ने कि कहते प्यारे हो हमेशा आ मेला वध नहीं जो बच्चा मेले च जाता है ना हमेशा बच्चा अपने बाप की उंगल फड़ के रखता है पर जो बच्चा थोड़ा जहा हुशियार हो जाता है वह अपने बाप को कहता कहता पिता बापू हम मैं भी उंगली फड़ी तो मैं गुआच जाऊंगा तू मेरी बांह फड़ जो बापू बांह फड़ लेता तो ताकत होंगी है प्यारे फिर बच्चे को जिन्ने मर्जी धक्के बजन जिन्ना मर्जी वो जोर ला ले फिर बाप तो बांह छोनी औखी है इसे तरह यह कलयुग है कलयुग के बिच कहना जे आप कही भी उंगली फड़ के अपनी मंजिल सर कर लागे तो औखा हूं तो बापू ने ही अपनी बांह फड़ौनी पैनी है अपने गुरु को समर्पित होना पैना है इतने गुरु प्रति मैं शब्द कह देना तुम बहुत ज्यादा ज्ञानी विद्वान हो ये थोड़े दर्शन करी दे दर्शन ना जमें अचकल हम नवी बैटरिया आ गई चार चाले आ गए वो बैटरिया तारा तूरा नहीं लाइनिया पीदिया उत्ते फोन रख दो चार्ज हो जाता एवं गुरु संगत के खड़के ये जीवन वाली बैटरी चार्ज हो जाती है ज्ञानी लोगों के नजर मिली तो ना बहुत बख्शिशा मिलदिया प्यारे जी नजर है ना नजर नजर फर्क पातशाह तेरी नजर समझी नगा नगा दे अंतर है हर नगा दे हर सप्त के सिर बनी भी ना होंगी हर मिलन के सदता भी नहीं होंगी हर मिलन के गुण भी नहीं होंगे हर जीवन के प्राप्तियां नहीं होंगे पर जेडे लोग ने कर्म वाले भागों वाले उन्होंने बख्शिशा मिल जाएगी ने इसे स्वामी जी ने लिखा वा कहते आपे दिल है आप दिलदार आपे जेड़ा सादा हिरदा ना कि अधिकार है नहीं गाने पे यह वाहेगुरु परमात्मा परमेश्वर का घर है तो जिंदा घर होब्जा होंगे तो उही मालक होंगे हे वाहेगुरु सा जो दिल है तो यदा मालक आप है देखे कर घर सब चोज आपे तू परमात्मा परमेश्वर की आपदिया खेडा खेडदा वा चोज करदा वो केड़े चोज है कहते आपे हुसन ते आप ही वेखदा है पौर बाश बना पुष्प सरोज आपे नाले तो कहते पुष्प की सुगंधी पुष्प की बनावट ते पुष्प का जेड़ा सहपन है वो परमात्मा जी तुसी आप है पर जेड़ा भौरा वा वह कहते बेचारा सुगंधी लेंदा ज्ञान तो हीना पुष्प सुगंधी लैन लई पुष्प के बिच कहना हौली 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 नासका ला ला के अंदर सुगंधा है तो होता की है कहते दूजे दिन कहते पुष्प का मुख बंद हो जाता तो माली पुष्प को तोड़ लेंदा हारा के पुष्प भी परोया जाता तो घोड़ा भी बेचारा बिच ही परोया जाता प्यारे सुगंधी का आनंद मानने का ना जमें दिन उन्होंने समझ नहीं कहते आप ही ब्रह्म ज्ञान करता पाई फरदा भरम के खोज आपे वाहेगुरु परमात्मा इतनिया खेडा की समझ नहीं आपकी ब्रह्म ज्ञान आपकी भरम पा देना अंदरों बंदे भुलेखे पै बग जाते हैं जो बंदे भुलेखा पैदा ना वो अपने आप को कुछ होर ही समझ लग जाता है जो बंदे के अंदर भुलेखा पैदा हो गया ना वो अपने आप को कुछ नाम जपता वा जपता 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 जे मंजिल ते पहुंचे ना प्यारियो फिर तो अवस्था पा जाता तो जे नाम जपता जपता थोड़ा करके खुज जाए फिर उन्होंने भरम पै जाता मैं तो हम रापी हो गया ये अवस्था से जो बंदा जाता ना फिर बंदे कख नहीं रहता सारा कुछ गुम हो जाता सो मैं हम विचार गुढ़ी है स्वामी जी महाराज वर्गे आरतां दे शब्दां दीआं विचारां करनियां तां कठिन ने पर तुसी ज्ञानी लोग है स्वामी जी बारे तो सुने नहीं भाई फिर भरम के बोझ आपे गुरु बिच दी दिसे दरबार सिंघा आपे लुकिया रहा फिर खोज आपे हे भगवान आपे तो अलोप हो गया साडे इस नगर के बिच आप ही कृपा करके खोज करा है खोज है ना खोजना वा
ਪੁੰਨਣਾ ਵਾ ਧੰਨਣਾ ਵਾ ਇਹ ਪਿਆਰਿਓ ਜਿੰਨਾ ਚਿਰ ਬੰਦੇ ਕੋਲੇ ਨਾ ਪ੍ਰਕਾਸ਼ ਨਹੀਂ ਹੈਗਾ ਚਾਨਣ ਨਹੀਂ ਓਨਾ ਚਿਰ ਨਹੀਂ ਕੁਛ ਦੀਦਾ ਵਾ ਜਿਵੇਂ ਬੰਦੇ ਦੀ ਜਦੋਂ ਨਿਗਾਹ ਕਮਜ਼ੋਰ ਹੋ ਜਾਂਦੀ ਹੈ ਨਾ ਉਹਨੂੰ ਬੇਚਾਰੇ ਨੂੰ ਦੇਖਣ ਵਾਸਤੇ ਅੱਖਾਂ ਤੇ ਐਨਕ ਲਾਉਣੀ ਪੈਂਦੀ ਹੈ ਕਈ ਵਾਰੀ ਐਨਕ ਲਾ ਲੈਂਦਾ ਲਾ ਕੇ ਐਨਕਾਂ ਮੱਥੇ ਤੇ ਕਰਕੇ ਨਾ ਆਪਣੀਆਂ ਅੱਖਾਂ ਖੁੱਲਣ ਲੱਗ ਜਾਂਦਾ ਵੀ ਪਸੀਨਾ ਜਾ ਗਿਆ ਤੇ ਉਮਰ ਵੀ ਉਹ ਜਿਹੀ ਹੋਈ ਹੁੰਦੀ ਆ ਅੱਖਾਂ ਤੋਂ ਐਨਕ ਲਾ ਕੇ ਮੱਥੇ ਤੇ ਲਾ ਲੈਂਦਾ ਜਮਾਂ ਅੱਖਾਂ ਦੇ ਉੱਤੇ ਤੇ ਫਿਰ ਦੋ ਮਿੰਟਾਂ ਬਾਅਦ ਭਾਲਦਾ ਵੀ ਮੇਰੀ ਐਨਕ ਕਿੱਥੇ ਆ ਉਹ ਜਵਾਕ ਵੀ ਦੱਸ ਦਿੰਦਾ ਕਹਿੰਦੇ ਬਾਬਾ ਬਾਪੂ ਮੈਂ ਤੇਰੀ ਐਨਕ ਤੇਰੇ ਮੱਥੇ ਉੱਤੇ ਆ ਭਾਵ ਜਦੋਂ ਨਾ ਬੰਦੇ ਨੂੰ ਭੁਲੇਖਾ ਪੈਂਦਾ ਫਿਰ ਆਪਣੀਆਂ ਅੱਖਾਂ ਦੇ ਉੱਤੇ ਪਈ ਐਨਕ ਨਹੀਂ ਦੀਦੀ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਵਾਸਤੇ ਖੋਜ ਕਰਨੀ ਗੁਰੂ ਤੋਂ ਬਗੈਰ ਔਖੀ ਹੈ ਸੋ ਗੁਰੂ ਦੀ ਕਿਰਪਾ ਕਰਨ ਸੋ ਸਹਿ ਮਹਾਰਾਜ ਮੀਰੀ ਪੀਰੀ ਦੇ ਮਾਲਕ ਸਾਡੇ ਲੋਕੋ ਨਗਰੀ ਤੇ ਬੜੀ ਬਖਸ਼ਿਸ਼ ਕਿਰਪਾ ਕਰਕੇ ਗਏ ਉਹਨਾਂ ਨੇ ਬੇਅੰਤ ਐਸੀਆਂ ਦਾਤਾਂ ਦੇ ਗਏ ਜਿਹੜੀਆਂ ਦਾਤਾਂ ਦੀ ਪ੍ਰਾਪਤੀ ਲਈ ਬਹੁਤ ਯਤਨ ਕਰਨਾ ਪੈਂਦਾ ਪਰ ਸਾਨੂੰ ਸਹਿਜੇ ਹੀ ਪ੍ਰਾਪਤੀਆਂ ਹੋ ਗਈਆਂ ਅੱਜ ਆਪਾਂ ਉਹਨਾਂ ਗੁਰੂ ਮਹਾਰਾਜ ਦੇ ਦਰਬਾਰਾਂ ਵਿੱਚ ਹਾਜ਼ਰੀ ਭਰ ਰਹੇ ਹਾਂ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਨੂੰ ਆਪਣੇ ਚਰਨ ਕਮਲਾਂ ਦੀ ਪ੍ਰੀਤ ਨਾਮ ਦਾਨ ਭਾਵ ਭਗਤੀ ਬਖਸ਼ਿਸ਼ ਕਰਨ ਇਸੇ ਤਰ੍ਹਾਂ ਗੁਰੂਆਂ ਦੇ ਪ੍ਰਵਚਨਾਂ ਦੇ ਪੁਸ਼ਪ ਚੜ੍ਹਦੇ ਰਹੀਏ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਅਵਤਾਰ ਪੁਰਬ ਹੈ ਜਿਹੜਾ ਇਹ ਆਪਾਂ ਹਰ ਸਾਲ ਇਸੇ ਤਰ੍ਹਾਂ ਮਨਾਉਂਦੇ ਰਹੀਏ ਗੁਰੂ ਜੀ ਦੀ ਰਹਿਮਤ ਕਿਰਪਾ ਖੁੱਲਦੀ ਰਹੇ ਜਸ ਕਰਦੇ ਰਹੀਏ ਸੋ ਹੁਣ ਦਾਸ ਉੱਥੋਂ ਇਜਾਜ਼ਤ ਲੈਣੀ ਹੈ ਪਰ ਇੱਕ ਸ਼ਬਦ ਕਹਿਣਾ ਤੇ ਸਾਰੀ ਗੁਰ ਸੰਗਤ ਇਕੱਠੀ ਬੜੇ ਪ੍ਰੇਮ ਨਾਲ ਉਹਨੇ ਹਰੀ ਕਰੋ ਪੰਗ ਬਾਣੀਆਂ ਤੁਦੀ ਦੁਨੀਆਂ ਤੇ ਉਹਨੇ ਹਰੀ ਕਰੋ ਪੰਗ ਬਾਣੀਆਂ ਤੁਦੀ ਦੁਨੀਆਂ ਤੇ ਕਾਰਜ ਕਰਤਾ ਸਤਿਗੁਰੂ ਨਾਨਕ ਕਾਰਜ ਕਰਤਾ ਸੁਣਿਆ ਤੇ
करो सारी दुनिया थोड़ी है रहमत करो सानू सारिया नू समत बख्शो मेरे पातशाह गुरद्वारा प्रबंधक कमेटी उन्होंने सारी सेवादार सहबान और हेड ग्रंथी साहबान मैनेजर साहबान उन्होंने नाल सारे साथी उन्होंने और इस अखबार की सारी प्रबंधक कमेटी का जिन्होंने बड़े प्रेम प्यार श्रद्धा ये कार्य सारे गुरु महाराज की रहमत कृपा सदका बहुत प्यारी करी तो मेरी पीढ़ी वाले दादियों की रहमत कृपा के सुपात्र बन के अपना दोस्त ने दीवान का पंडाल का आनंद माणिया सारी गुरसंगत का बहुत बहुत धन्यवाद तो पहला कमेटी वालों मारे के पंज प्यारे सारे निशान साहब वाले संघा सुन के बख्शिश हुई है और स्वामी जी महाराज दरबार संप्रदाय रोपड़ साहब उन्होंने सगो रोक दो भाई गुरु मारे के प्यारियो गुरु की कृपा करके गुरु महाराज स्वामी जी मारे के स्थान वास्ते स्वरूपा बख्शिश हो रहा जी प्राप्ति दास करूंगा प्रवान करो अगला सकत्र साहब दसदे सारी गुरसंगत ने अपना हम तीसरे पड़ाओ से उस तरह गुरु महाराज के गीत गाने चलना वा जी आया गुरु महाराज पटान पटान नमस्कार धन्यवाद गुरु पुराण वाले सारे सेवादार का बहुत धन्यवाद वाहेगुरु जी का खालसा वाहेगुरु जी की फतेह बेनती है भगत श्री रविदास महाराज जी इन्हों की फुरबारी वालों स्वामी जी का सत्कार किया गया बोले सो निहाल और भगवान वाले सेवादार के गुरु की समूह पुरुष सत्कार किया जा रहा है